अपनिया फेवरेट पंजाबी फिल्मा अते शोज देख ले, सब्सक्राइब करो पिटारा दा ऑफिशियल यूट्यूब चैनल ते प्रेस करो बेल आइकन, कोई भी लेटेस्ट अपडेट मिस ना करन ले। शराब अते सिगरेट पीना सेहत लई हानिकारक है। जरनैल सिंह जी, बिल्ला तरसेम सिंह आया जनाब। ओ दित्तू। हाँ जी। अब बाकी हाजिरी लाई अज दी। ठीक है जी। ठीक है ताना लाई। ठीक है जनाब। बिल्ला जी, रंगीला जी, गोरा जी, चलो ना था गोरा है। खुश तबीयत जी। तबीयत खुश हो ही भी है कदे के ना नाली सार लगता है। पिंदा सिंह जी, बखतावर। वो तू कि जुर्म च आ गया इतने, जितों तो जुर्म शुरू होंदा उत्थे तो तू खत्म हो जाना। आ लो जी लागी हाजरी। किवें रजाई दे चंदिया वांगू सारे पिंडे दी ठकाई करा रखी है। कुछ ना भाई, सारे पासे ही हाल है। ऊपर थल्ले अगे पिछे सब पासे बुरा हाल है। वो कीता की सी तू गोरे ने इन्नी सेवा करती तेरी। मैं साइकिल लेके जा रहा था। अच्छा। सामने तो गोरी आ रही थी। क्या कहती थी? मैं बिच बजया। अच्छा। वो तो बाद ना मेरे सालिया ने मैनू फड़ लिया। मार मार सेंटे। पासे से जाते। वैसे थोड़े ते की इल्जाम सी? ओ योद्या ते कोई एक इल्जाम लगदा? ओ ने कौन इल्जाम लगदे योद्या ते? योद्या है? योद्या कौन है? अच्छा पहलवान सिंह ओ योद्या है जिन्हें अंग्रेजी हुकूमत नु वक्त पाई रखिया। ऐसा योद्या सी? कल्ले ने अंग्रेजा नु मूरे ला रखिया? ना कल्ले ने ता नहीं, ओदे नाल इक होर भी योद्या सी। तैनु दस्या ता सी दूजा योद्धा जानी के मैं। उस्ताद जी अपने भक्त नूं भी दसो कुछ ना कुछ पहलवान सिंह बारे। भक्ता फिर कित्थों शुरू करी? शुरू तो शुरू करो। लैसन फिर ये गल तो सारी जानते ने कि एक योधे नूं बहुत सीए चढ़ने पैंदे ने। इसे लिए उन्हूं अपने इरादे पक्के ते मजबूत शरीर बनाउणा पैंदा। पहलवान सिंह भी बचपन तो ही तसीहे चलता रहा सी। जिस उम्र में न्याणे एक दूजे के दंदियां चूंडियां वढ़ते ने उस उम्र च पहलवान सिंह पता नहीं की काढ़ा कढ़ता रहा। बहुत बार पहलवान सिंह ने दूजियां दी रीस करनी भी चाही पर पहलवान सिंह दी मुसीबतां वधदियां ही गईयां। आखिर सानू गोरी सरकार नाल मत्था लाउणा ही पिया। अज तो बाद असी गलती नहीं करांगे। अज तो बाद असी गलती नहीं करांगे। नहीं करांगे। चल उठो चिचड़ा जिया। ओ जनाब चिचड़ नू मैं कड़ा किसी दी माजद लगा फड़ा गया। ना गया तेरा पहलवान सिंह आंदे आ। कहंदा कौन है? जनाब मैं ही हौसला देता रहना जी। ओ तो चुप करके मुर्गा बन। जनाब चुप करके बना हुआ सी होर केड़ा मैं बांगा दे रहा सी। बाला ना बोल चुप करके मुर्गा बन। ओ जनाब तुसी टकन जाके तो देखो मैं तारे जनाल होया पै जी मैं थल्ले लग जू जी। ओ तो मुर्गा बनदा के तैनू दया त्रेसड़ी। ओ जनाब जी इजाजत होवे तां तित्तर बन के विखाइए।
छेत्र पेंदे तेरे करके पेंदे यार नहीं तू मेरा यार छेत्र वास्ते रखे घट तो घट बंदा दसता दिंदा है भी अज सेवा होनी है बंदा पजामा ही मोटा पाया होंदा पजामा लगता तू बेबी मच्छरदानी पाया मच्छरदानी कोई नहीं इधर रोशनदान रखा है पजामे जहा पाने वास्ते चल दफा तू तो हर थी जुतियां थां कर लैंदा तू जान दे खड़ तेरी नू की आना तेरी नू नहीं मारता ओए तू ही चुप करके जे मैनू कह आंदा ना मैं तो सारे नू भार मंगू खड़ा आंदा तू देख ला डमरुआ जिया चल मैं जाके मुंह नहीं लगदा मेरे साले सिर चढ़े मुड़ के ना कहीं मैनू लगदा यार आपां पिंड च वाली इज्जत कमाली जणा खणा ही बड्डू खाऊं पैंदा हुण आपां इक उम्र मिथलीए भी जिहड़ा 10 साल तो थल्ले वाला बेइज्जती करूं ओनू 5 आने जुर्माना पापा जी आवे चुप कर वाहिगुरू जी का खालसा वाहिगुरू जी की फतेह बाबा जी अनगारा रोज साफ तो करी जाने पर बजाऊं दे क्यों नहीं कदे जी पुत्र जी जद पिंच को माड़ी चंगी सूचना देनी हो ना ओदा ही वजदा है चलो बाबा जी रब ना करे जी कितने माड़े वेले मेरी लोड़ पई ना जी इन्हू दब के बजा दियो मैं आ जूंगा जी ठीक है शेरा वाहिगुरु भली करे माड़ा बेला कोई पुछ के आंदा गोरिया ने साढ़े सारे खजाने लुट के एक तोशेखाने विच जमा कराते उस तोशेखाने विच इन्ना वड्डा खजाना सी लाहौर वर्गे दो शहर होर बन सकते सी पर उस गोरे अफसर के दिमाग च कोई होर ही खुराफाती तरकीबां चल रही सी खजाने नाल साडियां ही जमीनां ते एक बहुत वड्डी जेल तैयार करनी चाहुंदा सी तां जो ओ हुकूमत खिलाफ आवाज चुकण वालियां नूं उस वड्डी जेल विच कैद कर सकण इह गल भलवान सिंह नूं तां कि मैनूं भी मंजूर नहीं सी The British Empire are very proud of these men Rutherford These glorious leaders with their ugly faces will be in this room for centuries to come. They will be in history books, will be read and written about a few British men who successfully ruled 30 million colored creatures in this deviled land. I'm well aware of that, Your Excellency. But Rutherford, aren't you aware that I'm retiring 6 months from now? And I need a retirement gift from you. Your need is my command, Excellency. I've decided to build an inescapable prison. That too in your constituency in Lahore. I am so pleased Your Excellency has bestowed upon me this great honor. Bootlicking will not get you anywhere. Your work will. Now focus on the assignment. This is my most ambitious project yet. And it's the only thing between me and my name in history. Be careful, Rutherford. It will make you or break you. Excellency. I built a vault for the money and the resources for this project. It's enough money to build two cities like Lahore. I've called Britain's best architect, Mr. George Williams. His security is your responsibility. मामले दी रकम पहला ही लक सीधा नहीं होन दिंदी इहनू चार आने कित्थों देने ओहदी तू फिकर ना कर ओह तां हौली हौली लै जाऊ दो सालां दा मामला ठीक थोड़ा वेला तां लगूगा ही जे गोरे साडा हक ना मार दे अज असी करजे हेठ ना आउंदे बेनती दी भाषा तां गोरी सरकार समझदी नहीं ते डांग नाल बापू जी असी समझाउणा रहे पिंडे ते नील भी पवाओ ते हथ भी ना कुछ लगे बल्ले ओ तेरे आखे डंडे भी खाओ ते हथ भी कुछ ना लगे इधर वेख जवाना ओए तू तां गोरी लुट लिया इन्हां दा आपां घोड़ा ना लै लई इक नहीं ओ नहीं बापू नूं देने जाके एवें हौसला नहीं हारीदा रब ते भरोसा रखो
ਉਹ ਸਾਡੀ ਮਦਦ ਲਈ ਕੋਈ ਨਾ ਕੋਈ ਬੰਦਾ ਜ਼ਰੂਰ ਭੇਜੂਗਾ ਉਹ ਭੇਜੂਗਾ ਨਹੀਂ ਜੀ ਭੇਜਤਾ ਸਮਝੋ ਆ ਗਿਆ ਬੇਇੱਜ਼ਤੀ ਕਰਾਉਣ ਕੌਣ ਪੰਨਾ ਹਾਂਜੀ ਪੈਰੀ ਪੈਣਾ ਜੀ ਜੀਂਦੇ ਰਹੋ ਪਿੰਡ ਵਾਲਿਓ ਤੁਹਾਡੇ ਪਿੰਡ ਦੀ ਖੁਸ਼ਕਿਸਮਤੀ ਹੈ ਕਿਸ ਪਿੰਡ ਦੇ ਵਿੱਚ ਸਾਡੇ ਵਰਗੇ ਮਹਾਨ ਯੋਧੇ ਨੇ ਜਨਮ ਲਿਆ ਸਾਡੇ ਵਰਗੇ ਸੂਰਵੀਰਾਂ ਨੂੰ ਕੋਈ ਛੀਣੀਆਂ ਮਾਵਾਂ ਹੀ ਜਨਮ ਦੇ ਸਕਦੀਆਂ ਨੇ ਸੋ ਅੱਜ ਜੋ ਅਸੀਂ ਕਰਕੇ ਆਇਆ ਉਹ ਮਹਾਨ ਕੰਮ ਆਪਣੀ ਜ਼ੁਬਾਨ ਦੇ ਨਾਲ ਭਾਨਾ ਆਪ ਦੱਸੂਗਾ ਗੋਰੀ ਸਰਕਾਰ ਦਾ ਆਮਣਾ ਸਾਹਮਣਾ ਕਰਕੇ ਅਸੀਂ ਯੋਧੇ ਬਚ ਬਚਾ ਕੇ ਨਿਕਲ ਕੇ ਆਏ ਹਾਂ ਤਲਵਾਰਾਂ ਚੱਲ ਰਹੀਆਂ ਗੋਲੀਆਂ ਚੱਲ ਰਹੀਆਂ ਪਰ ਸਾਨੂੰ ਸਾਨੂੰ ਕੋਈ ਫਰਕ ਨਹੀਂ ਆ ਪਿੰਡ ਵਾਲਿਓ ਅਸੀਂ ਪਿੰਡ ਲਈ ਉਹ ਕੁਝ ਲੈ ਕੇ ਆਏ ਹਾਂ ਜੋ ਰਹਿੰਦੀ ਦੁਨੀਆ ਤੱਕ ਕੋਈ ਮਾਇਦਾ ਨਾ ਨਹੀਂ ਲੈ ਕੇ ਆ ਸਕਦਾ ਹੁਣ ਤਾਂ ਬਸ ਪਿੰਡ ਚ ਕੋਈ ਨਾ ਗੂੰਜੇਗਾ ਪਲਵਾਨ ਸਿੰਘ ਜਿੰਦਾਬਾਦ ਜਬਰਾਬਾਈ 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 ਜਿੰਦਾਬਾਦ ਪਲਵਾਨ ਸਿੰਘ ਜਿੰਦਾਬਾਦ ਬਸ ਹੁਣ ਖੁਸ਼ ਹੈ ਇਹੀ ਸੁਣਨਾ ਸੀ ਨਾ ਚੱਲ ਹੁਣ ਪੂਛ ਦਵਾ ਕੇ ਭੱਜੀਏ ਕੋਈ ਸਬਰ ਰੱਖੇਗਾ ਪੱਲੇ ਵੀ ਜਬਰਿਆ ਅੱਜ ਬਹੁਤ ਦਿਨਾਂ ਬਾਅਦ ਪਿੰਡ ਦਾ ਚੇਤਾ ਆਇਆ ਹੈ ਸ਼ਾਬਾਸ਼ ਮੇਰਾ ਸ਼ੇਰ ਪੁੱਤਰ ਲਿਖਿਆ ਸਾਨੂੰ ਮਾਣ ਹੈ ਆਪਣੀ ਵੀਰ ਉੱਤੇ ਬਿਲਕੁਲ ਜੀ ਮੈਨੂੰ ਵੀ ਅੱਜ ਸਾਡੇ ਪਿੰਡ ਵਾਸਤੇ ਵੱਡੇ ਭਾਗਾਂ ਵਾਲਾ ਦਿਨ ਆ ਜਬਰਾ ਤਾਂ ਹਮੇਸ਼ਾ ਹੀ ਪਿੰਡ ਲਈ ਕੁਛ ਨਾ ਕੁਛ ਲੈ ਕੇ ਆਉਂਦਾ ਪਰ ਅੱਜ ਪਲਵਾਨ ਵੀ ਕੁਛ ਲੈ ਕੇ ਆਇਆ ਉਹ ਮੈਂ ਤਾਂ ਜੀ ਪਿੰਡ ਲਈ ਦਵਾਵਾਂ ਹੀ ਲੈ ਕੇ ਆਇਆ ਆਉਂਦਾ ਤਾਂ ਗੁਰਦੁਆਰਾ ਸਾਹਿਬ ਗਿਆ ਸੀ ਆ ਥੋੜਾ ਜਿਹਾ ਪ੍ਰਸ਼ਾਦ ਲੈ ਆ ਜੀ ਕੱਲਾ ਕੱਛੂ 100 ਆਂਡੇ ਦਿੰਦਾ ਪਰ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ ਤੇ ਮੁਰਗੀ 1 ਆਂਡਾ ਦਿੰਦੀ ਹੈ ਤੇ ਕੁੜ ਕੁੜ ਕਰਕੇ ਸਾਰੇ ਪਿੰਡ ਨੂੰ ਪਤਾ ਲਾ ਦਿੰਦੀ ਹੈ ਇਹਨੂੰ ਬੂਰੇ ਢੱਠੇ ਜੀ ਨੂੰ ਦੱਸ ਗਿਆ ਸੀ ਤਾਂ ਮੁਰਗੇ ਬਣੇ ਸੀ ਚੁੱਪ ਰਹਿ ਅੱਕ ਦਾ ਬੂਟਾ ਵੀ ਦਾਰੂ ਦਰਮਲ ਦੇ ਕੰਮ ਆ ਜਾਂਦਾ ਤੂੰ ਨਾ ਕਿਸੇ ਦੇ ਕੰਮ ਆਈ ਪਤੰਦਰਾ ਬਾਈ ਇਹਨੂੰ ਖੋਲ ਕੇ ਨਾ ਵੇਖ ਲਈ ਹੋਰ ਸਭ ਨਾਲ ਆਰਤੀ ਉਤਰੂ ਬਾਪੂ ਜੀ ਇੱਕ ਦਿਨ ਆਊਗਾ ਆਪਣਾ ਲੁੱਟਿਆ ਸਾਰਾ ਖਜ਼ਾਨਾ ਵਾਪਸ ਲੈ ਕੇ ਆਊਗਾ ਕਰ ਲੇਂਗੇ ਛੋਕਰੇ ਜਿਸ ਦਿਨ ਇਸ ਕਾਮ ਕੋ ਕੌਣ ਪੁੱਛੇਗਾ ਉਸ ਦਿਨ ਜਬਰਾ ਕੇ ਨਾਮ ਕੋ ਖੇਡਦਾ ਰਿਹਾ ਕਰੀ ਮੇਰੇ ਤੇ ਲੈ ਕੇ ਖੇਡੂ ਮੈਂ ਤੀਜੋ ਬੱਕਰੀ ਖੇਡ ਲਿਆ ਕਰਾਂਗੇ ਗੀਟੀ ਬਣਾ ਕੇ ਵੀਰੋ ਮਰਵਾ ਦੇ ਸ਼ਾਬਾਸ਼ ਵੀਰੋ ਜਿਉਂਦੇ ਵਸਦੇ ਰਹੋ ਵੀਰੋ ਏਦਾਂ ਹੀ ਵੀਰੋ ਪਿੰਡ ਵਾਸਤੇ ਕੰਮ ਕਰਦੇ ਰਹੋ ਵੀਰੋ ਸੋਨਿਆ ਮਰਵਾਤੇ ਸੀ ਅੱਧੀ ਦਿਹਾੜੀ ਨਹੀਂ ਲੰਘੀ ਅਜੇ ਦੋ ਵਾਰੀ ਛਿੱਤਰ ਪਵਾ ਦੇਣੀ ਸੀ
ਜਦੋਂ ਨੂੰ ਤੂੰ ਵੱਡਾ ਹੋਣਾ ਨਾ ਉਹ ਤੇਰੇ ਚਾਚੇ ਨੇ ਗੋਲੀ ਗਾਲੀ ਖਾ ਚੁੱਕੇ ਹੋਣੇ ਆ ਜਾਂ ਫਿਰ ਕਾਲੇ ਪਾਣੀ ਤਾਂ ਪੱਕੇ ਹੀ ਹੋਣਗੇ ਆ ਯੋਧਿਆਂ ਦੀ ਉਮਰ ਬੜੀ ਛੋਟੀ ਹੁੰਦੀ ਆ ਤੇਰੇ ਤਾਂ ਹੱਥ ਹੀ ਬੜੇ ਸੋਹਣੇ ਆ ਓਏ ਹੈ ਉਹ ਕਮਲਿਆ ਤੂੰ ਵੀ ਕੀ ਯਾਦ ਕਰੇਗਾ ਚਾਚੇ ਭਗਵਾਨ ਸਿੰਘ ਦੇ ਹੱਥਾਂ 'ਚ ਖੇਡਿਆ ਭਾਬੀ ਉਹ ਭਾਬੀ ਹੈਲੋ ਭਾਬੀ ਲਾਪਰਵਾਹ ਲੋਕਾਂ ਹੱਥ ਨਿਆਣੇ ਨਹੀਂ ਦੇਈਦੇ ਹੱਥਾਂ ਦੀ ਚੀਜ਼ ਰਹਿ ਗਈ ਜੀ ਮੈਂ ਗੋਰਿਆਂ ਦੇ ਹੱਥੋਂ ਮਰਨਾ ਤੇਰੇ ਨਹੀਂ ਤੂੰ ਉਹਨਾਂ ਦਾ ਕੰਮ ਉਹਨਾਂ 'ਤੇ ਰਹਿੰਦੇ ਤੇਰੀਆਂ ਸਾਰੀਆਂ ਰਮਜ਼ਾਂ ਸਮਝਦੀ ਹਾਂ ਬੰਦਾ ਬਣ ਜਾ ਜਦੋਂ ਵੀ ਮਿਲਦੀ ਆ ਨਾ ਰੱਜ ਕੇ ਜਲੀਲ ਕਰਦੀ ਆ ਪਰ ਇੱਕ ਗੱਲ ਤਾਂ ਚੰਗੀ ਆ ਨਿਆਣੇ ਬਹੁਤ ਵਧੀਆ ਸਾਂਭਦੀ ਆ ਮੱਚਿਆ ਪਿਆ ਵੇ ਉਹ ਬੇਬੇ ਤੂੰ ਰੋਟੀਆਂ ਦੀ ਤੈਅ ਘੱਟ ਲਾਇ ਕਰ ਲੋਕੀ ਗਿਣ ਕੇ ਖਾਂਦੇ ਆ ਤੂੰ ਚਿਣ ਕੇ ਖਾਂਦੀ ਆ ਵੇ ਕਾਂਗੜੀ ਭਲਵਾਨਾ ਵੇ ਜਿਹੜੇ ਕੰਮ ਤੂੰ ਕਰਨ ਨੂੰ ਫਿਰਦਾ ਹੈ ਨਾ ਉਹ ਖੁਰਾਕਾਂ ਨਾਲ ਹੀ ਹੁੰਦੇ ਐ ਵੇ ਮੈਂ ਤਾਂ ਕਹਿੰਨੀ ਆ ਤੂੰ ਵੀ ਖਾਇਆ ਕਰ ਹਾਂ ਮੈਂ ਕੋਈ ਤੇਰੇ ਵਾਂਗੂ ਰੋਟੀਆਂ ਦਾ ਚਬਾਰਾ ਥੋੜੀ ਛੱਤਣਾ ਵੇ ਐਵੇਂ ਬੋਲੀ ਨਾ ਜਾ ਵੇ ਇੱਧਰ ਆ ਕੇ ਮੇਰੇ ਪੈਰ ਕੁੱਟ ਉਹ ਬੇਬੇ ਪਿੰਡ ਦੇ ਵੀ ਸਾਰੇ ਕੰਮ ਮੈਂ ਕਰਾਂ ਤੇ ਘਰ ਦੇ ਵੀ ਵੇ ਘਰ ਦੇ ਜੰਮਿਆਂ ਦੇ ਦੰਦ ਕੌਣ ਨਹੀਂ ਜਾਣਦਾ ਜਾਣਦੀ ਆ ਮੈਂ ਤੈਨੂੰ ਬੇਬੇ ਤੈਨੂੰ ਵੀ ਮੈਂ ਨਿਕੰਮਾ ਹੀ ਲੱਗਦਾ ਕੌਣ ਕਹਿੰਦਾ ਬੇਬੇ ਜਦੋਂ ਵੀ ਮੈਂ ਕੋਈ ਪਿੰਡ 'ਚ ਗੱਲ ਕਰਦਾ ਨਾ ਤਾਂ ਪਿੰਡ ਵਾਲੇ ਬੁੜੇ ਨਾ ਕੰਨਾਂ ਚੁੰਗਲਾਂ ਲੈ ਲੈਂਦੇ ਆ ਅੱਧ ਖੜ ਜੇ ਤਾਂ ਮੂੰਹ 'ਚ ਆ ਨਿਆਣੇ ਤਾਂ ਸਾਰੇ ਮੇਰੇ ਹੀ ਮੂੰਹ ਚੁੰਗਲਾਂ ਦੇਣ ਨੂੰ ਫਿਰਦੇ ਆ ਪੁੱਤਰੇ ਤੂੰ ਦਿਲ 'ਤੇ ਨਾ ਲਾਇਆ ਕਰ ਇਹ ਸਾਰੇ ਤੇਰੇ ਤੋਂ ਮੱਚਦੇ ਹੈ ਜਦੋਂ ਮੇਰਾ ਪੁੱਤ ਕੁਝ ਕਰਨ ਜੋਗਾ ਹੋ ਗਿਆ ਨਾ ਤਾਂ ਤੂੰ ਵੇਖੀ ਇਹਨਾਂ ਦੇ ਮੂੰਹ ਬੰਦ ਹੋ ਜਾਣੇ ਹੈ ਬੀਬੀ ਸਹੀ ਗੱਲ ਆ ਮੈਂ ਨਾ ਇਕੱਲੇ ਨੇ ਗੋਰੀ ਸਰਕਾਰ ਨਾਲ ਮੱਥਾ ਲਾ ਲੈਣਾ ਤੂੰ ਵੇਖੀ ਜਾਈ ਮੈਂ ਸਾਰੇ ਗੋਰੇ ਅੱਗੇ ਨਾ ਲਾ ਲੇ ਤਾਂ ਮੇਰਾ ਨਾਮ ਵੀ ਭਲਵਾਨ ਸਿਉਣੀ ਤੇ ਫਿਰ ਆ ਗੋਰੀ ਸਰਕਾਰ ਤੈਨੂੰ ਘਰੇ ਆ ਕੇ ਪੁੱਛਿਆ ਕਰੂਗੀ ਕਿ ਤੂੰ ਹੀ ਆ ਭਲਵਾਨ ਸਿਉਂ ਦੀ ਮਾਂ ਨਾ ਪੁੱਤ ਵੇ ਜਿਵੇਂ ਪੰਜੇ ਉਂਗਲਾਂ ਬਰਾਬਰ ਨਹੀਂ ਨਾ ਹੁੰਦੀਆਂ ਇਵੇਂ ਸਾਰੇ ਗੋਰੇ ਵੀ ਇੱਕੋ ਜਿਹੇ ਨਹੀਂ ਹੁੰਦੇ ਜੇ ਕੁਝ ਗੋਰੇ ਮਾੜੇ ਨੇ ਨਾ ਤਾਂ ਕੁਝ ਚੰਗੇ ਵੀ ਜ਼ਰੂਰ ਹੋਣਗੇ
Hello, sir. Welcome to India. Thank you. I must say, I'm quite impressed with the hospitality of you Indians. My name is George William, Chief Architect. Myself, Avtar Singh, Senior Superintendent of Police. Pleasure to meet you. This way. Please come. Sir. Congratulations. You're a very rich man in a very poor country. These natives have no idea how much this so-called useless piece of land is worth. Fortunately for us, those poor landholders have failed to pay their taxes, making it our duty to claim this land in the name of the British Empire. ਚੰਬਰ ਸੂਈਆਂ ਲੱਗੀਆਂ ਉਹਨੇ ਯਾਰ ਇਹ ਨਾ ਟੀ ਸੀ ਵਾਲਾ ਬੇਰ ਆ ਉਹ ਰਹਿਣ ਦੇ ਭਰਾਵਾ ਐਡੀ ਲੰਬੀ ਟਾਂਗੀ ਨਹੀਂ ਹੈਗੀ ਆਪਣੀ ਜਿਹੜੀ ਟੀ ਸੀ ਵਾਲੇ ਬੇਰ ਤਾਈਂ ਪਹੁੰਚ ਜਾਏ ਉਹ ਤਾਂ ਮੈਂ ਆ ਤੇਰੀ ਵੀਰੋ ਨਹੀਂ ਮੈਨੂੰ ਪਹੀਏ ਲੱਗ ਜਾਂਦੇ ਆ ਤੂੰ ਤਾਂ ਕਿਤੇ ਟਾਂਗਾ ਨਾ ਵੜ ਜਾਈਂ ਪਹੀਏ ਲਵਾ ਕੇ ਯਾਰ ਮੈਂ ਜੇ ਦਿਲ ਚ ਰਹਿਣਾ ਚਾਹੁੰਦਾ ਕਾਕਾ ਜੀ ਪਹਿਲਾਂ ਔਕਾਤ ਚ ਰਹਿਣਾ ਸਿੱਖੋ ਸ਼ੀਰਾ ਪਿਆਰ ਜੀ ਗਾਹ ਚੋਂ ਬਾਹਰ ਰਹਿ ਕੇ ਹੋਵੇ ਨਾ ਤਾਂ ਉਹਦਾ ਸਵਾਦ ਹੀ ਵੱਖਰਾ ਹੋਵੇ ਉਹ ਬੱਲੇ ਰਾਂਝਿਆ ਦੇਖ ਆਹ ਇਲਾਕਾ ਇੱਕ ਆਹ ਪਾਸਾ ਇੱਥੋਂ ਜਿੰਦਾ ਜੋਰਾ ਦੋਵੇਂ ਹੌਲੀ ਹੋਣਾ ਤੇਜ਼ ਨਹੀਂ ਭਜਾਉਣਾ ਆਹ ਕਿਸ਼ਨ ਸਿੰਘ ਜੀ ਦਾ ਪਿੰਡ ਇੱਥੋਂ ਸਰਕਾਰੀ ਤੋਸ਼ਾ ਖਾਣਾ ਹੈ 25 ਮੀਲ ਦੂਰ ਆਹ ਰਸਤਾ ਅੰਦਰ ਜਾਣ ਨੂੰ ਹੈ ਇਸ ਖਜ਼ਾਨੇ ਦਾ ਸਾਰਾ ਮਾਲ ਆਪਾਂ ਇੱਥੇ ਲੈ ਪਹੁੰਚਣਾ ਇਕੱਲੇ ਸਮਝ ਗਏ ਇਹ ਚੀਜ਼ ਠੀਕ ਨਹੀਂ ਜੀ ਜੁੱਤੀਆਂ ਦਾ ਪ੍ਰਬੰਧ ਕਰ ਲਿਆ ਇਹ ਭਲਵਾਨ ਸਿੰਘ ਮੁੱਛਾਂ ਕੁੰਡੀਆਂ ਤੇ ਹੱਥ 'ਚ ਚੂੜੀਆਂ ਪਾ ਲੈ ਹੱਥ 'ਚ ਗੋਤੀ ਸਜਾ ਲੈ ਜਨਾਨੀਆਂ ਵਾਂਗੂ ਸਾਹ ਤਾਂ ਲੈ ਲੈ ਇੱਕੋ ਸਾਹੇ ਬੋਲੀ ਜਾਣਾ ਜਿਵੇਂ ਮੂੰਹ ਦੀਆਂ ਸਿਉਣਾ ਉੱਧਰ ਹੀ ਆਉਂਦੀਆਂ ਨੇ ਚੁੱਪ ਕਰ ਓਏ ਕੱਲ ਦਾ ਜੰਮਿਆ ਮੇਰੇ ਸਾਹਮਣੇ ਆਵਾਜ਼ ਕਰਦਾ ਹੈ ਓਏ ਜੇ ਪਿੰਡ ਵਾਸਤੇ ਕੁਛ ਨਹੀਂ ਕਰ ਸਕਦੇ ਨਾ ਤਾਂ ਜਬਰੇ ਦੇ ਆਉਣ 'ਤੇ ਪਿੰਡ ਵਾਲਿਆਂ ਵਾਂਗੂ ਤਾੜੀਆਂ ਹੀ ਵਜਾ ਦਿਆ ਕਰੋ ਕਰਦੇ ਨੇ ਗੱਲ ਜੇ ਜਬਰੇ ਬਾਈ ਦੇ ਆਉਣ 'ਤੇ ਤਾੜੀਆਂ ਪੈਂਦੀਆਂ ਨੇ ਨਾ ਜਿੱਤਣ ਭਲਵਾਨ ਸਿੰਘ ਆਉਣ ਨਾ ਪਟਾਕੇ ਪੈਣਗੇ ਪਟਾਕੇ ਅੱਛਾ ਜੀ ਪਟਾਕੇ ਲੱਗਦਾ ਥੱਪੜੇ ਪੈਣਗੇ ਭੱਜ ਲੈ ਤੇਰੇ ਨਾਲ ਤਲਾ ਦਾ ਪੁੜਿਆ ਤੇ ਤੇਲ ਲਵਾ ਕੇ ਆਇਆ ਕਰੀਏ ਡਾਂਗਾ ਤਾਂ ਪੈਣੀ ਹੈ
ਪਿੰਡੀ ਲੂਣ ਮਿਰਚ ਮਸਾਲਾ ਆਈ ਹੌਲੀ ਮਾਰ ਚਲੋ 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 ਮਿਰਚ ਮਸਾਲਾ ਬਚ ਗਿਆ ਦੇਖੀ ਹੁਣ ਵੀਰੋ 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 ਮੇਰੇ ਗੱਲ ਸੁਣ ਮੇਰੇ ਗੱਲ ਸੁਣ ਮੇਰੇ ਗੱਲ ਸੁਣ ਚੂੜੀਆਂ ਚੂੜੀਆਂ ਡਿੱਗੀਆਂ ਸੀ ਮੈਂ ਦੇਣਾ ਸੀ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਇਹਦੇ ਚ ਨਾ ਇੱਕ ਚੂੜੀ ਘੱਟ ਆ ਮੈਂ ਪਿਆਰ ਕੱਢ ਕੇ ਵੇਖਦਾ ਸੀ ਸਾਰੀਆਂ ਭੰਨ ਕੇ ਵੇਖ ਲਾ ਜਮਾ ਵੀ ਪਿਆਰ ਨਹੀਂ ਨਿਕਲਣਾ ਮੇਰੀ ਮੱਤ ਜ਼ਰੂਰ ਜਨਾਨੀ ਹੈ ਪਰ ਦਿਲ ਪੱਥਰ ਹੈ ਮੱਸਿਆ ਨਾ ਸੰਗਰਾਂਦ ਤੜਕੀ ਤੜਕੇ ਕਿੱਥੇ ਲਾਇਆ ਤੂੰ ਮੈਨੂੰ ਓਏ ਅੱਜ ਆਪਾਂ ਇੱਥੇ ਬਹੁਤ ਵੱਡਾ ਕੰਮ ਕਰਨ ਆਏ ਹਾਂ ਜਿਹਦੇ ਨਾਲ ਪਿੰਡ 'ਚ ਛਾਤੀ ਚੌੜੀ ਕਰਕੇ ਤੁਰਿਆ ਕਰਾਂਗੇ ਉਹੀ ਚੱਕੀ ਦੇ ਪੁੱਟ ਰੱਖ ਲੈਂਦਾ ਛਾਤੀ 'ਤੇ ਇਹਦੇ ਨਾਲ ਹੀ ਚੌੜੀ ਹੋ ਜਾਂਦੀ ਐਡੀ ਦੂਰ ਲਿਆਉਣ ਦੀ ਕੀ ਲੋੜ ਸੀ ਓਏ ਕਮਲਿਆ ਅੱਜ ਜੋਧਾ ਭਲਵਾਨ ਸਿੰਘ ਇੱਥੇ ਇਕੱਲਾ ਡਾਕਾ ਮਾਰੂਗਾ ਉਹ ਖੁੱਲ੍ਹ ਕੇ ਕਦੇ ਡਕਾਰ ਦਾ ਤੈਥੋਂ ਮਾਰਿਆ ਨਹੀਂ ਗਿਆ ਡਾਕਾ ਕਿੱਥੋਂ ਮਾਰੇਗਾ ਨਾਲੇ ਡਾਕੇ ਦਾ ਸਮਾਨ ਲੁੱਟਣ ਨੂੰ ਬੜੀ ਰੇਲ ਗੱਡੀ ਲਿਆਂਦੀ ਆ ਤੂੰ ਦੋ ਤਾਂ ਸੰਦੂਕੜੀਆਂ ਆਉਣਗੀਆਂ ਇਹਦੇ 'ਤੇ ਕਮਲਿਆ ਮੈਂ ਵੀਰੋ ਦਾ ਦਿਲ ਇਕੱਲੇ ਨੇ ਜਿੱਤਣਾ ਅਤੇ ਡਾਕਾ ਵੀ ਜੱਟ ਇਕੱਲਾ ਹੀ ਮਾਰੂਗਾ ਇੱਥੇ ਚਾਹੇ ਦਿਲ ਇਕੱਲਾ ਜਿੱਤ ਚਾਹੇ ਡਾਕਾ ਵੀ ਇਕੱਲਾ ਹੀ ਮਾਰ ਕੁੱਤੇ ਖਾਣੀ ਤਾਂ ਬਰਾਬਰ ਦੀ ਹੋਣੀ ਹੈ ਆਪਣੀ ਉਹ ਮੈਨੂੰ ਦੱਸ ਤਾਂ ਦਿੰਦਾ ਮੈਂ ਅੱਜ ਫਿਰ ਪਜਾਮਾ ਪਤਲਾ ਪਾ ਕੇ ਆ ਗਿਆ ਓਏ ਸਿੱਧੀ ਤਰ੍ਹਾਂ ਖੜਾ ਰਹਿ ਅਤੇ ਨਾਲੇ ਜੇ ਮੈਂ ਵਾਪਸ ਲੈਣਾ ਆਇਆ ਤਾਂ ਪਿੰਡ ਜਾ ਕੇ ਮੇਰੇ ਸ਼ਹੀਦ ਹੋਣ ਦੀ ਖਬਰ ਦੇ ਦੀ ਚੱਲ ਚੰਗਾ ਚੱਲਿਆ ਫਿਰ ਮੈਂ ਪਿੰਡ ਉਹ ਕਿੱਧਰ ਜਿਉਂਦੇ ਨੇ ਤਾਂ ਤੂੰ ਵਾਪਸ ਆਉਣਾ ਨਹੀਂ ਘੱਟੋ ਘੱਟ ਪਿੰਡ ਦਾ ਟਾਈਮ ਨਾਲ ਖਬਰ ਦੇ ਦਾਂ ਤੇਰਾ ਬੁੱਤ ਲਾ ਲੈਣਗੇ ਚੰਗੀ ਤਰ੍ਹਾਂ ਉਹ ਪਿੰਡ ਭੱਜਣ ਦੀ ਨਾ ਕਰਿਆ ਕਰ ਡਰਪੋਕਾ ਨਾਲੇ ਕਈ ਵਾਰੀ ਬੰਦਾ ਅੰਦਰ ਵੈਸੇ ਪਿਆ ਹੁੰਦਾ ਯਾਰ ਪਿੱਛੇ ਆ ਕੇ ਝਾਤੀ ਮਾਰ ਲਈ ਹਲਾ ਲੂ ਲਈ ਚੱਲ ਚੰਗਾ ਚੰਗਾ ਯਾਰ ਇਹਦਾ ਖਿਆਲ ਰੱਖੀ ਪ੍ਰਾਹੁਣਾ ਇਹ ਖਿਆਲ ਰੱਖਣ ਨੂੰ Rutherford, I've heard there is an uprising in the region opposing His Excellency's dream project. Is it true? Not at all. These are rumors intended to poison the equation between myself and His Excellency. I assure you that no one in and about Lahore would dare stand up against me. No. This was an attempt by local thieves to rob the vault. However, you should look on the bright side.
At least we now know the vault is impenetrable. Be very careful, Rutherford. These snake charmers are slimy like snakes. You'd never know how they would sneak in and create troubles for you. He has no choice but to be careful. He knows very well that this new project will either make him or break him. And no way are these tales of your incompetence are going back to England and ruining my reputation. Understand? वीरो रुक जा, तू बेइज्जती करौनी अगले ने खड़े दिए कर देनी तेरी इत्थे। मन गए वीर दे हौसले नूं, जे आ फट किसी होर दे हुंदा ना बंदा तो ओही घबरा जांदा। लै फड़का कमरी गुली, लै बोतल फड़। तू पुत इहनूं हलाउणा नहीं। ओ बस अच्छा मैं तेरे ते माण है, छेती ठीक हो जा, ठीक है? मैं चलता। जी वीर जी। अजय। वीरो, बहुत बड़ा जिगरा है तेरा। तू इस पिंड दी ना होके भी पिंड लई बहुत कुछ कीता है। परमात्मा सदा तेरी रक्षा करे। बापू जी, इस पिंड ने भी ते मैनू धीआं नालों वध प्यार दिता है। मैनू कल्ले नू नहीं, पूरे पिंड नू तेरे ते माण है। तू तो पिंड लई संजीवनी बूटी लिया सी ना। बल्ले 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 बल्ले, मेरा पुत रोटी ले आया। भाई पुत हुण तां गबरू हो गया, रोटियां लाउण लग गया मेरा पुत। बापू जी तुसीं कदे थकदे नहीं? पुत्तरा मैं कदों थकणा? ओ मेहनत करन वाला बंदा कदे थकदा हुंदा? जे असीं ओ थक जाईए लोकां दे टिकाउण पर, आ देख लै फसलां दीआं लहरां बहरां। फिर मैं टमणे ते बह के गां उड़ाया करूंगा। पुत्तरा मैं तैनूं कल्ले टमणा पा के दे दूंगा। फिर तां मैं गुग्गू नाल गाया करूंगा, उड़ जा काले कावां तैनूं असीं उड़ावांगे, जे तू नहीं हो उड़ना असी गलेल चलावांगे। हां कौन आ रहे अपने खेतों वाले? Over here you'll have to remove all the trees and the rocks. Yes. We'll grade the land flat. All right. And then I don't see a problem with the space. We'll start it right away. Janab, ruko ta sahi, sade kolo ki gustakhi hogi? Mamla bharya 2 saal ho gaye. Tuhanu chitthiyan rahi kinna atla kita? Tuhanu koi parwah hi nahi? Assi bade saab kol 3-4 chakkar laaye. Oye na to vadda koi vadda saab nahi. Assi jira unna di mint kar lene jaake. Oh mintan da sama gaya. Hun cheti zameena khali karo te 27 vartan te majboor na karo. Padho bache. Padho. Oh pichhe hato. मैनू याद किया गया जनाब, कल जेल वाली जगह पर कुछ होर मुलाजम लगा दो। ये इलाका किशन सिंह ते अजागर सिंह वर्गे करम तलुआ का है। मैनू लगता है कल नू कुछ गड़बड़ हो सकती है। तुसी बेफिक्र हो जाओ जनाब, उस जगह पर मैं आप मौजूद रहांगा। सरपंच साहब, साढ़े घर में रोटी तो लिखने वाले ने पहले गिणम से लिखी है, जो भी खुश गए फिर की करांगे। ठीक है, करजे हेठा एदा मतलब ये नहीं कि गोरे अपनी मनमर्जियां करते फिर। बापू जी सानू गोरियां दी सरकत का जवाब तो देना पऊ।
ਅਸੀਂ ਪਿੰਡ ਦਾ ਕਰਜ਼ਾ ਚੁਕਾ ਕੇ ਆਪਣੀਆਂ ਜ਼ਮੀਨਾਂ ਵਾਪਸ ਤਾਂ ਲੈ ਹੀ ਸਕਦੇ ਹਾਂ। ਪਰ ਬਾਪੂ ਜੀ ਹੁਣ ਇਸ ਮੌਕੇ ਤੇ ਕੀ ਕੀਤਾ ਜਾਏ? ਅਸੀਂ ਹੱਥੇ ਹੱਥ ਧਰ ਕੇ ਤਾਂ ਬਹਿ ਨਹੀਂ ਸਕਦੇ। ਕਰ ਗੱਲ ਬਾਪੂ ਜੀ, ਕੋਈ ਨਾ ਕੋਈ ਕਦਮ ਤਾਂ ਹੁਣ ਚੁੱਕਣਾ ਹੀ ਪੈਣਾ। ਇਨਸ਼ਾਅੱਲਾ ਕਦਮ ਹੀ ਨਹੀਂ, ਸਾਨੂੰ ਹਥਿਆਰ ਵੀ ਚੁੱਕਣੇ ਪੈਣਗੇ। ਬਾਪੂ ਜੀ ਤੁਹਾਡਾ ਆਸ਼ੀਰਵਾਦ ਹੋਵੇ ਤੇ ਸਵੇਰ ਚੜ੍ਹਨ ਤੱਕ ਮੈਂ ਇਹਨਾਂ ਦੀਆਂ ਪਤੀੜਾਂ ਪਵਾ ਕੇ ਮੁੜਾਂਗਾ। ਜਿਉਂਦਾ ਰਹਿ ਸ਼ੇਰਾ, ਸੱਚੇ ਪਾਤਸ਼ਾਹ ਤੈਨੂੰ ਕਾਮਯਾਬੀ ਬਖਸ਼ੇ। ਇਜਾਜ਼ਤ ਬਾਪੂ ਜੀ। ਅੱਲਾ ਵੇਲੀ ਬਾਪੂ ਜੀ। ਕਹਿੰਦਾ ਪਟਾਕੇ ਪਾਊਂਗਾ ਮੈਂ, ਪਾ ਲਈ। ਗੰਢ ਪਟਾਕੇ ਜਾਂ ਤੇਰੀ ਬੱਤੀ ਨੂੰ ਅੱਗ ਲਾ ਕੇ ਪਾਵਾਂਗੀ ਪਟਾਕੇ। ਆ ਗਏ ਨਿਕੰਮੇ, ਭਾਵਨਾ ਸ਼ਦਾਈ ਹੈ। ਬਾਪੂ ਜੀ ਤੁਹਾਨੂੰ ਤਾਂ ਪਤਾ ਹੀ ਆ ਕਿ ਵੀਰੋ ਜ਼ਖਮੀ ਹਾਲਤ 'ਚ ਜਬਰੇ ਬਾਈ ਉਹਨਾਂ ਨਾਲ ਜਾ ਨਹੀਂ ਸਕਦੀ। ਮੈਂ ਚਾਹੁੰਦਾ ਕਿ ਇਸ ਵਾਰ ਤੁਸੀਂ ਮੈਨੂੰ ਥਾਪੜਾ ਦਿਓ ਤਾਂ ਕਿ ਮੈਂ ਆਪਣੇ ਆਪ ਨੂੰ ਜਬਰੇ ਬਾਈ ਉਹਨਾਂ ਨਾਲ ਸਾਬਤ ਕਰ ਸਕਾਂ। ਦੇਖੋ ਬਾਪੂ ਜੀ, ਇਹ ਵੀ ਜਿਵੇਂ ਹੀ ਜਬਰੇ ਬਾਈ ਵਰਗਾ, ਬਸ ਜਬਰਾ ਥੋੜ੍ਹਾ ਜਿਹਾ ਕਮਜ਼ੋਰ ਹੋਣਾ ਇੱਥੋਂ। ਵੇਖਦੇ ਹਾਂ। ਵੇਖਦਾ ਤਾਂ ਮੈਂ ਹਾਂ। ਜਬਰੇ, ਅੱਜ ਦੀ ਅਜ਼ਮਾਇਸ਼ ਬਹੁਤ ਕਰੜੀ ਆ। ਅਜ਼ਮਾਇਸ਼ ਜਿੰਨੀ ਵੀ ਕੜੀ ਹੋਵੇ ਨਾ ਬਾਪੂ ਜੀ, ਉਹਨੂੰ ਪੂਰਾ ਕਰਨ ਦਾ ਉਨਾ ਹੀ ਸਵਾਦ ਹੁੰਦਾ। ਤੁਸੀਂ ਮੇਰੇ ਬੱਚਿਆਂ ਵਰਗੇ ਹੋ, ਇਸ ਕਰਕੇ ਫਿਕਰ ਤਾਂ ਹੁੰਦੀ ਹੈ ਨਾ। ਫਿਕਰ ਨਾ ਕਰੋ ਬਾਪੂ ਜੀ, ਆਪਣਾ ਹੱਥ ਸਾਡੇ ਸਿਰ 'ਤੇ ਰੱਖੋ ਬਸ। ਸਾਡੇ 'ਤੇ ਭਰੋਸਾ ਰੱਖੋ ਬਾਪੂ ਜੀ। ਜਬਰੇ, ਇਸ ਵਾਰੀ ਵੀਰੋ ਤੁਹਾਡੇ ਨਾਲ ਨਹੀਂ ਜਾਏਗੀ। ਪਰ ਬਾਪੂ ਜੀ ਮੈਂ ਬਿਲਕੁਲ ਠੀਕ ਹਾਂ। ਵੀਰੋ, ਵੀਰੇ ਬਾਪੂ ਜੀ ਬਿਲਕੁਲ ਠੀਕ ਕਹਿ ਰਹੇ। ਮੈਨੂੰ ਲੱਗਦਾ ਇਸ ਹਾਲਾਤ 'ਚ ਤੈਨੂੰ ਨਹੀਂ ਜਾਣਾ ਚਾਹੀਦਾ, ਠੀਕ ਹੈ? ਇਸ ਵਾਰ ਤੁਹਾਡੇ ਨਾਲ ਪਾਨਾ ਜਾਏਗਾ। ਭਲਵਾਨ ਸਿੰਘ, ਬਾਪੂ ਜੀ ਸਾਨਾ ਦੇ ਭੀੜ ਵਿੱਚ ਭੀੜਾਂ ਦਾ ਕੀ ਕੰਮ? ਰੁੱਖ ਭਾਵੇਂ ਕਮਜ਼ੋਰ ਆ ਪਰ ਜੜ੍ਹਾਂ ਬੜੀਆਂ ਮਜ਼ਬੂਤ ਆ। ਬਾਪੂ ਜੀ ਨਹੀਂ। ਬਾਪੂ ਜੀ ਯਾਦ ਕੀਤਾ ਤੁਸੀਂ? ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ। ਭਲਵਾਨ, ਹਾਂਜੀ ਬਾਪੂ ਜੀ, ਅੱਜ ਤੂੰ ਜਬਰੇ ਹੋਣਾ ਨਾ ਜਾਏਗਾ। ਓਏ ਸੱਚੀ ਬਾਪੂ ਜੀ, ਓਏ ਮੈਂ ਬਾਈ ਫਿਕਰ ਨਹੀਂ ਕਰਨੀ। ਮਾਰੀ ਨਾ ਦਈ, ਮਾਰੀ ਨਾ ਦਈ, ਮਾਰੀ ਨਾ ਦਈ। ਕਮਲਾ ਕਾਂ ਦਾ, ਪਰ ਮੈਨੂੰ ਲੱਗਦਾ ਸਿਆਣਾ ਹੋ ਗਿਆ ਹੁਣ। ਚੰਗਾ ਬੇਬੇ, ਆਪਣਾ ਖਿਆਲ ਰੱਖੀ। ਵੇ ਮੈਂ ਤਾਂ ਰੱਖ ਲੂੰਗੀ ਖਿਆਲ, ਆ ਰੋਟੀ ਫੜ ਵੇ ਖਾ ਲਈ। ਬੇਬੇ ਮੈਂ ਕਿਤੇ ਖੱਤੇ ਨੂੰ ਪਾਣੀ ਲਾਉਣ ਚੱਲਿਆ। ਬਾਕੀ ਬੇਬੇ ਮੈਂ ਬਾਪੂ ਦਾ ਨਾਂ ਰੋਸ਼ਨ ਕਰਕੇ ਮੁੜੂੰਗਾ। ਹੋ ਸਕਦਾ ਜ਼ਿੰਦਗੀ ਦੀ ਇਸ ਮੁੱਠਭੇੜ ਵਿੱਚ ਮੈਂ ਗੋਰਿਆਂ ਦੀ ਗੋਲੀ ਦਾ ਸ਼ਿਕਾਰ ਹੋ ਜਾਵਾਂ ਜਾਂ ਫਿਰ ਗੋਰੇ ਮੈਨੂੰ ਫਾਂਸੀ ਲਾ ਦੇਣ। ਮੈਂ ਵਾਪਸ ਵੀ ਆ ਸਕਦਾ, ਪਰ ਤੂੰ ਮੇਰੀ ਫਿਕਰ ਨਾ ਕਰੀ ਅਤੇ ਮੇਰੀ ਉਡੀਕ ਬਣਾ ਕਰਦੀ ਨਹੀਂ ਚੱਲੀਏ। ਤੇਰੀ ਵੀ ਤਾਂ ਉਮਰ ਹੋ ਗਈ ਆ, ਇੰਨੀ ਸੋਹਣੀ ਸੁਨੱਖੀ ਹੋਈ ਪਈ ਆ, ਬਸ ਕੋਈ ਚੰਗਾ ਜਿਹਾ ਮੁੰਡਾ ਵੇਖ ਕੇ ਵਿਆਹ ਕਰਾ ਲਈ। ਦਫ਼ਾ ਹੋਣਾ ਨਾ ਹੋਵੇ ਤਾਂ ਕੀ ਆ, ਵਾ ਤਵਾ ਬੋਲੀ ਜਾਂਦਾ। ਨਾ ਨਾ ਬੇਬੇ, ਚੰਗਾ ਮੈਂ ਚੱਲਦਾ। ਉਹ ਬੇਬੇ ਛੱਡ ਦੇ ਹੁਣ, ਕਿਤੇ ਚੁੰਮ ਚੁੰਮੀ ਨਾ ਅਦਾ ਕਰਦੇ। ਉਹ ਚੱਲਿਆ ਮਨ ਭਰੀ ਖੜਾ, ਉਹ ਤੈਨੂੰ ਤੇਰੇ ਵੀਰ 'ਤੇ ਮਾਣ ਹੋਣਾ ਚਾਹੀਦਾ। ਗਧੇ 'ਤੇ ਜਾਣ ਵੇਲੇ ਮੈਂ ਜਦੋਂ ਘੋੜੀ ਮਿਲੀ ਯਾਰ ਨੂੰ ਹੀ ਭੁੱਲ ਗਿਆ। ਯਾਰ ਜਿੱਤੂ ਲੈ ਤਾਂ ਮੈਂ ਤੈਨੂੰ ਜਾਂਦਾ, ਪਰ ਉੱਥੇ ਕੰਮ ਹੀ ਯੋਧਿਆਂ ਦਾ, ਫਿਰ ਤੂੰ ਕੀ ਕਰਨ ਚੱਲਿਆ? ਚੱਲ ਗੱਲਾਂ ਨਾ ਕਰ ਬਹੁਤੀਆਂ, ਘੋੜੇ 'ਤੇ ਚੜ੍ਹਾ। ਵੱਡਾ ਯੋਧਾ, ਚੱਲ ਚੜ੍ਹ, ਚੜ੍ਹ ਜਾ ਹੁਣ। ਤੇਰੇ ਵਾਸਤੇ ਤਾਂ ਗਧਾ ਹੀ ਠੀਕ ਹੈ, ਘੋੜੀ 'ਤੇ ਤਾਂ ਚੜ੍ਹ ਨਹੀਂ ਹੁੰਦਾ ਇੱਥੋਂ। ਇੱਧਰ ਮੂੰਹ ਕਰ ਲੈ, ਓਏ ਡੰਗਰਾ ਇਹਦੀ ਮੈਂ ਪੂਛ ਫੜ ਕੇ ਜਾਊਂਗਾ। ਕਿ
ਹਾੜਾਂ ਖਿੱਚੇ ਗਈਆਂ। ਮੈਂ ਤਾਂ ਪੈਦਲ ਹੀ ਜਾਊਂ ਜਾਂਦੇ, ਮੈਂ ਨਹੀਂ ਜਾਂਦਾ ਘੋੜੇ 'ਤੇ। ਵੀਰੇ ਮੈਨੂੰ ਭੁੱਲ ਹੀ ਗਏ, ਮੈਨੂੰ ਵੀ ਦੱਸ ਦਿੰਦੇ ਮੈਂ ਕੀ ਕਰਨਾ। ਤੂੰ ਕੁਛ ਨਹੀਂ ਕਰਨਾ, ਇੱਥੇ ਖੜਾ ਰਹਿ। ਬਾਈ ਇੱਦਾਂ ਕਿੱਦਾਂ ਇੱਥੇ ਖੜਾ ਰਹਿ, ਮੈਂ ਵੀ ਅੱਗੇ ਵੇਖਣਾ ਕੀ ਹੁੰਦਾ। ਕੱਲ ਦੀ ਭੂਤ ਨਹੀਂ ਸਿਵਿਆਂ ਜਦ ਆਖੇ ਤੂੰ ਕੌਣ, ਮੈਂ ਖਾਮ ਖਾ। ਅੱਗੇ ਮੀਂਹ ਪੈਣਾ ਗੋਲੀਆਂ ਦਾ, ਹੋਰ ਨਾ ਕੁੱਕੜਾ ਬੈਠੀ ਆਪਣੀ। ਜਿਹੜੇ ਕੰਮ ਦਾ ਪਤਾ ਨਾ ਹੋਏ ਉਹਨੂੰ ਖੜ ਕੇ ਦੇਖੀਏ। ਬਾਈ ਖੜ ਕੇ ਵੇਖਣ ਨੂੰ ਯਾਰ ਮੈਂ ਮੇਲੇ 'ਚ ਆਇਆ, ਮੈਨੂੰ ਬਾਪੂ ਜੀ ਨੇ ਕਿਹਾ ਕਿ ਤੂੰ ਵੀ ਅੱਗੇ ਜਾਈਂ। ਬਾਪੂ ਜੀ ਨੇ ਕਿਹਾ ਸੀ ਤਾਂ ਹੀ ਇੱਥੇ ਤੱਕ ਆਇਆ। ਖੜਾ ਰਹੀ ਹਿਲੀ ਨਾ, ਸੁਣ ਰਿਹਾ ਮੇਰੀ ਗੱਲ? ਚਲੋ ਖੜਾ ਰਹੀ ਇੱਥੇ ਤੂੰ। ਹਾਲੇ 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 ਚਬਰਾ ਟਬਰਾ ਜ਼ਮੀਨ ਤੋਂ ਕੋਈ ਜੇਲ ਨਹੀਂ ਬਣਾ। ਅੰਗੂਠਾ ਲਾ ਰਾਮੇ ਜੀ। ਜਨਾਬ ਹਾਂਜੀ ਅਗਲਾ ਜੀ। ਅੰਗੂਠਾ ਲਾ। ਹੈਂ ਇਹ ਕਿੱਥੋਂ? ਓਏ ਤੂੰ ਕੌਣ? ਜਨਾਬ ਭਲਵਾਨ ਸਿੰਘ, ਬਲਦ ਜਾਗਰ ਸਿੰਘ, ਪਿੰਡ ਸਾਡੇ ਕੋਈ ਆ ਜੀ। ਉਹ ਬੱਲੇ ਮੋਟੂ ਕਿਰਲੀਆਂ ਰੱਖੀਆਂ ਨਾਲ। ਉਹ ਜਨਾਬ ਮੈਂ ਬੜਾ ਖੁੰਖਾਰ ਬੰਦਾ ਜੀ। ਅੱਛਾ ਮੈਨੂੰ ਗੰਭੀਰਤਾ ਨਾਲ ਲਿਆ ਜਾਵੇ। ਉਹ ਬਾਹਰ ਕੱਢੋ ਇਹਨੂੰ। ਉਹ ਨਹੀਂ ਤੁਸੀਂ ਭਲਵਾਨ ਸਿੰਘ ਨੂੰ ਧੱਕੇ ਮਾਰਦੇ ਪਛਤਾਓਗੇ। ਸਾਡੀ ਯੋਧਿਆਂ ਦੀ ਕਦਰ ਹੀ ਕੋਈ ਨਹੀਂ ਯਾਰ। ਮੈਂ ਪਿੰਡ ਕੀ ਮੂੰਹ ਲੈ ਕੇ ਜਾਊਂਗਾ। ਪਿੰਡ ਦੇ ਇੱਕੋ ਇੱਕ ਆਸ ਸੀ ਕਿ ਜਬਰੇ ਹੋਰੀ ਇਸ ਮੁਸੀਬਤ ਦਾ ਕੋਈ ਹੱਲ ਕੱਢਣਗੇ। ਪਰ ਬਾਪੂ ਜੀ ਕਿਸੇ ਨੂੰ ਤਾਂ ਖਬਰਸਾਰ ਲੈਣੀ ਪਊ ਉਹਨਾਂ ਦੀ। ਪਰ ਲਈਏ ਕਿਵੇਂ? ਹਾਂ ਇਹ ਭਾਨਾ ਇਕੱਲੇ ਤੁਰਿਆ ਆਉਂਦਾ। ਭਾਨੇ ਤੂੰ ਕਿਵੇਂ ਵਾਪਸ ਆ ਗਿਆ? ਇਹ ਸਵਾਲ ਹਰ ਪਿੰਡ ਵਾਲੇ ਦੇ ਜ਼ਿਹਨ 'ਚ ਹੋਵੇਗਾ।
कि प्रधान सिंह पिंड वापस कदा आ गया। पिंड वाले पछाण दे इस चीज़ नू, पछाणदा चाचा? हाँ भी मिठू सिंह जानदा इनू? हाँ भी करतार पता ही इहदा? नहीं पता। बापू जी तुसीं तां जरूर पछाणदे होवोगे। अंगूठा काला करवा के आया बापू जी कितों? ओए अंगूठा अखीर च लगदा पागला, सारा दिन बैठा बल्दी ते तेल पाउंदा रहिना। बापू जी मुकाबले होए, गोलियां दा मीं मरिया, चौधरी तलवारां चल रहीआं, पर गोरी सरकार दी ऐसी कोई भी जंजीर नहीं, कोई भी ऐसी जेल नहीं जिहड़ी पलवान सिंह नूं पिंड आउण तों रोक सके। चाची मैं लख कोशिश कीती कि जबरे बाई हुणां नूं छडवा सकदा, पर गोरी सरकार अगे जबरे बाई हुणां दी तां की, पलवान सिंह दी इक नहीं चली। ते फिर मैं फैसला लिया बापू जी कि जे कल नूं पिंड ते औखी भारी वेले कोई मुसीबत पै गई ते कोई ते सूरमा चाहीदा जिहड़ा पिंड वालिआं नूं बचा सके। इसलिए मैं फैसला लिया कि जबरे भाई होरां नूं छड्ड के मैं पिंड वापस जावां। शर्म आनी चाहीदी तैनूं पिंड पैर पाउंदिआं। अंगूठा नहीं, तू अपना मूंह काला करवा के आया। इस अंगूठे नाल तू जबरे वीर दी बराबरी करन तुरिआ? ओ तू तां मेरे वीर दी धूड़ तक नहीं अपड़ सकदा। जबरा सारे पिंड दी शान है ते तू? लानत है लानत, अपने मुँह अपनी वडियाई करन नाल कोई योधा नहीं बन जांदा। योधा ओ है जिसदे बारे सारे गल करन, ना कि ओ खुद। अज तक तेरी हर गल नूं तेरा बचपना समझदी रही, पर अज अज तां तू हद पार कर गया है। नफरत है मैनूं तेरे तों, तेरे नाम तों, तेरे वजूद तों। आज तो बाद मेरी अखां दे सामने ना आई। सुन हवा दे आ बुलिया एक सुर मेरा, सुन हवा दे आ बुलिया एक सुर मेरा, मैं साहां विच तैनू रखना चाहुंदा सां। कद सुपने सच हुंदे खुलियां अखां दे, कद सुपने सच हुंदे खुलियां अखां दे, मैं वे पानी ते लीकां बौंदा सां, मैं वे पानी ते लीकां बौंदा सां। सुन हवा दे यतन हजारां ने जिन्हां नूं चावाना, मैं चोली विच पाया हथ छली होए तां पता लग्या खारां ने। चन कदों है होया दस चकोरां दा, चन कदों है होया दस चकोरां दा, ख्वाब सजाउंदा सां, मैं पागल एवें ही ख्वाब सजाउंदा सां। सुन हवा दे आ बुलिया। व्या पक्की वड़ाई मैनू? वे इधर आ, आ मेरी लत कुट जरा। हाय लोड़ा वे तेरे तो मुंह च जबान नहीं सी पैंदी, वे अज तेनू की हो गया? कुछ नहीं बेबे। वे किसी ने कुछ कहता? जे कुछ कहता तो तू मैनू दस, मैं उस नखत्ते दा मुंह पन के आवां। किदा किदा मुंह पनेगी बेबे, सारा पिंड ही कहिंदा। वे की कहिंदा? यही कि पलवान सिंह निकम्मा है, किसी काम का नहीं। बेबे हुण तो मैनू भी लगन लग गया कि मैं कुछ नहीं कर सकता। वे कमलिया इन्ना थोड़ दिला नहीं होईदा, जे वो सारिआं नूं सब कुछ इन्हें पोले भाई दे दे तो उन्हूं रब कौन कहू? पुत परमात्मा ने हर बंदे विच कोई ताकत बख्शी हुंदी है, तेरे अंदर भी कोई ताकत जरूर होएगी।
ਇਹ ਵੱਖਰੀ ਗੱਲ ਹੈ ਕਿ ਤੂੰ ਉਸਨੂੰ ਅਜੇ ਪਛਾਣਿਆ ਨਹੀਂ। ਜਿਸ ਦਿਨ ਤੂੰ ਉਸ ਤਾਕਤ ਨੂੰ ਪਛਾਣ ਲਿਆ ਨਾ, ਤੂੰ ਵੇਖੀ ਵਾਹਿਗੁਰੂ ਨੇ ਭਾਗ ਲਾ ਦੇਣੇ ਹੈ। ਉਹ ਮੈਂ ਸਾਰਾ ਪਿੰਡ ਗਾਹ ਮਾਰਿਆ, ਆਪ ਯੋਧੇ ਹੁਣੀ ਪਿੱਪਲ ਥੱਲੇ ਸਮਾਧੀ ਲਾਈ ਬੈਠੇ ਨੇ, ਹੈ ਗੱਲ ਹੈ ਭਲਾ ਕੋਈ ਇਹ? ਵੱਲੇ ਮਾਂ ਦਿਆ ਸ਼ੇਰਾ, ਚੱਲ ਆਪਾਂ ਕੋਈ ਗੋਰਾਗਾਰੀ ਮਾਰਾਈਏ। ਉਹ ਨਹੀਂ ਯਾਰ, ਐਵੇਂ ਤੂੰ ਮੇਰੇ ਕਰਕੇ ਪਿੰਡ 'ਚ ਆਪਦੀ ਬੇਇੱਜ਼ਤੀ ਕਰਾਉਂਦਾ ਰਹਿੰਦਾ, ਅੱਗੇ ਤਾਂ ਬੜੇ ਝੰਡੇ ਝੂਲਦੇ ਆ ਮੇਰੇ। ਯਾਰ ਮੈਨੂੰ ਲੱਗਦਾ ਕਿ ਮੈਂ ਤੇਰਾ ਗੁਨਾਹਗਾਰ। ਉਹ ਲੋਕ ਤਾਂ ਯਾਰੀ ਦੋਸਤੀ ਪਿੱਛੇ ਜਾਨਾਂ ਗਵਾ ਲੈਂਦੇ ਨੇ, ਮੈਂ ਤਾਂ ਥੋੜ੍ਹੀ ਜਿਹੀ ਇੱਜ਼ਤ ਹੀ ਗਵਾਈ ਹੈ। ਇੱਧਰ ਕੀ ਜਾ ਕੇ ਜਾਂਦਾ ਤੂੰ? ਉਹ ਖੜੀਆਂ ਹਰੀਆਂ ਭਰੀਆਂ ਫਸਲਾਂ ਦੇਖਦਾ, ਸਾਡੇ ਪਿੰਡ ਵਾਲਿਆਂ ਦੀ ਇੱਕ ਸਾਲ ਦੀ ਕਮਾਈ ਹੈ, ਪਰ ਗੋਰੀ ਸਰਕਾਰ ਦਾ ਕਹਿਰ ਦੇਖ ਲਾ ਕਿ ਅਸੀਂ ਇਹਨਾਂ ਨੂੰ ਕੱਟ ਨਹੀਂ ਸਕਦੇ। ਔਖੜਾ ਬਾਪੂ ਦੇਖਦਾ, ਇਹ ਰੋਜ਼ ਆਪਣੀ ਖੜੀ ਫਸਲ ਨੂੰ ਦੇਖ ਕੇ ਚਲਾ ਜਾਂਦਾ। ਪਰ ਇਹਦੇ 'ਚ ਤੇਰਾ ਕੀ ਕਸੂਰ ਹੈ? ਕਸੂਰ ਤਾਂ ਕੋਈ ਨਹੀਂ ਦਿੱਤੂ, ਪਰ ਮੈਂ ਸੋਚਦਾ ਕਿ ਉੱਦਾਂ ਤਾਂ ਅਸੀਂ ਆਪਣੇ ਆਪ ਨੂੰ ਬੜੇ ਯੋਧੇ ਸਮਝਦੇ ਹਾਂ। ਅੱਜ ਪਿੰਡ 'ਤੇ ਏਡੀ ਵੱਡੀ ਮੁਸੀਬਤ ਆਈ ਆ, ਸਾਡੇ ਅੰਦਰਲੇ ਯੋਧੇ ਪਤਾ ਨਹੀਂ ਕਿੱਥੇ ਫਰਾਰ ਆ। ਪਰ ਇਹ ਕੰਮ ਤਾਂ ਜਬਰੇ ਵਰਗੇ ਯੋਧਿਆਂ ਦਾ ਹੀ ਹੈ, ਅਤੇ ਉਹ ਹੁਣ ਜੇਲ੍ਹ 'ਚ ਬੈਠੇ ਨੇ। ਜੇ ਆਪਾਂ ਜਬਰੇ ਉਹਨਾਂ ਨੂੰ ਛਡਾ ਲਈਏ ਫਿਰ? ਆਹੋ, ਉਹ ਤਾਂ ਨਾਰੂ ਕੇ ਬਾਗ 'ਚੋਂ ਅਮਰੂਦ ਤੋੜਦੇ ਫੜੇ ਗਏ ਨਾ, ਛੋਟਾ ਜੁਰਮ ਕੀਤਾ ਉਹਨਾਂ ਨੇ ਆਪਣੇ ਕਹਿਣ 'ਤੇ ਛੱਡ ਦੇਣਗੇ। ਯਾਰ ਮੈਂ ਪਤਾ ਕੀ ਸੋਚਦਾ, ਘਰੇ ਆਪਣੇ ਅੱਗੇ ਹੱਥ ਜੋੜਨਾ। ਤੂੰ ਐਂ ਕਰ, ਕਿਸੇ ਗੋਰੀ ਨਾਲ ਵਿਆਹ ਕਰਾ ਲੈ, ਫਿਰ ਤਾਂ ਹੱਥ ਜੋੜ ਕੇ ਕਹਿਣਗੇ ਵੀ ਭਾਈ ਪ੍ਰਾਹੁਣੇ ਨੇ ਕਿਹਾ, ਛੱਡਣਾ ਹੀ ਪਊ। ਯਾਰ ਵੀਰੋ ਗੁੱਸਾ ਮੰਨ ਜਾਓ, ਬੱਲੇ ਹੋਏ ਤੇਰੇ ਹੌਸਲੇ ਤੇ, ਗੋਰੀ ਤਾਂ ਤੇਰੇ ਵਾਸਤੇ ਚੂੜਾ ਪਾਈ ਬੈਠੀ ਆ ਨਾ ਜਣੀ। ਉਹ ਮੈਂ ਗੋਰੀ ਨਹੀਂ, ਮੇਰਾ ਮਤਲਬ ਗੋਰਾ। ਉਹ ਤੂੰ ਤਾਂ ਜਮਾਂ ਹੀ ਕਰਕੇ ਗਿਆ, ਹੁਣ ਬੰਦੇ ਨਾਲ ਵਿਆਹ ਕਰਾਏਗਾ ਤੂੰ? ਉਹ ਡੰਗਰਾ, ਤੂੰ ਆਪਣਾ ਵੰਝ ਵਾਉਣਾ ਬੰਦ ਕਰ। ਮੇਰੇ ਕਹਿਣ ਦਾ ਮਤਲਬ ਵੀ ਕਿਸੇ ਗੋਰੀ ਨੂੰ ਚੱਕ ਲਈਏ, ਉਹਦੇ ਬਦਲੇ ਆਪਾਂ ਜਬਰੇ ਨੂੰ ਛਡਾ ਲਾਂਗੇ, ਪਰ ਚੱਕਾਂਗੇ ਕਿੱਥੋਂ? ਆਹ ਦੇਖ, ਇਹ ਹੈ ਗੋਰਿਆਂ ਦਾ ਇਲਾਕਾ, ਇੱਥੇ ਤਾਂ ਡੰਗਰਾਂ ਦੀ ਮੰਡੀ ਵਾਂਗੂ ਗੋਰੇ ਫਿਰਦੇ ਹੁੰਦੇ ਆ। ਆ ਰਿਹਾ ਮੰਡੀ ਨੂੰ ਰਸਤਾ, ਅਤੇ ਇਹਨੂੰ ਪਛਾਣਦਾ ਕੌਣ? ਕੌਣ? ਇਹ ਹੈ ਮੇਰਾ ਯਾਰ ਭਲਵਾਨ ਸੂ। ਲੈ ਸਲਿਆਂ ਦੀ ਮੇਰੇ ਨਾਲ ਸ਼ਕਲ ਹੀ ਨਹੀਂ ਮਿਲਦੀ। ਨਹੀਂ, ਸ਼ਕਲ ਮਿਲਣ ਨੂੰ ਤੇਰੀ ਮਾਂ ਨੇ ਜੋੜੇ ਜੰਮੇ ਸੀ। ਇਹ ਇੱਕ ਮਿਸਾਲ ਦਿੱਤੀ ਹੈ ਮੈਂ, ਇਹ ਗੋਰਿਆਂ ਦੀ ਮੰਡੀ 'ਚ, ਅਤੇ ਤੂੰ ਜਾਏਗਾ ਇੱਥੋਂ ਦੀ। ਡੋਲੀ ਦੇ ਵਿੱਚ ਬੈਠ ਸਲੇਟੀ, ਰਾਂਝੇ ਨੇ ਤਾਂ ਮਾਰੀ ਨੀ, ਖੜਾ ਖਲੋਤਾ ਛੱਡ ਗਈ ਗੋਰੀ, ਕੱਖ ਨਾ ਸੋਚ ਵਿਚਾਰੀ ਨੀ। ਯਾਰ ਆਪਾਂ ਗੋਰੀ ਨੂੰ ਵੀ ਚੱਕ ਸਕਦੇ ਸੀ। ਓਏ ਮਜਲੂਮਾਂ ਤੇ ਔਰਤਾਂ ਤੇ ਹੱਥ ਚੱਕਣਾ ਸੂਰਮਿਆਂ ਦਾ ਕੰਮ ਨਹੀਂ। ਚਲੋ ਵੱਡਾ ਸੁੱਚਾ ਸੂਰਮਾ, ਦੇਖ ਤਾਂ ਸਹੀ ਦੁੱਧ ਨਾਲ ਵੀ ਚਿੱਟੀ ਸੀ ਵੇ। ਉਹ ਗੱਡੀ ਨਿਕਲੀ ਆ ਬਾਹਰ, ਵਿੱਚ ਗੋਰਾ ਵੀ ਹੈ। ਤੂੰ ਗੱਡੀ ਰੋਕਣੀ ਬਸ। ਉਹ ਗੱਡੀ ਮੈਂ ਹੁਣ ਬਾਲੋ ਸ਼ਾਹੀਆਂ ਮਾਰ ਕੇ ਸਿਰ 'ਚ ਰੋਕਾਂ ਗੋਰੇ ਦੇ, ਕੋਲੇ ਕੋਈ ਸੋਟੀ ਨਾ ਢੀਹਾ। ਯਾਰ ਤੂੰ ਗੱਡੀ ਰੋਕ ਜਿੱਦਾਂ ਮਰਜ਼ੀ। ਚੱਲ ਠੀਕ ਹੈ, ਕਰਦਾ ਤੂੰ। ਮਾਲ ਵਧੀਆ। ਹਾਂ ਬਰਬਾਦ ਸੀ ਤੂੜੀ ਤੋਂ ਹੀ। ਉਹ ਪਤਾ ਨਹੀਂ ਕਿਵੇਂ ਉਤਰਾਂਗੇ ਮੋਟਰ ਤੋਂ। ਨੂੰ ਫੜ, ਗੱਡਾ ਡਈਆ ਕਰਾਤਾ, ਆਸੇ ਪਾਸੇ ਵੇਖ ਲਈ। ਖਾ ਖਾ ਕੇ ਡਬਲ ਰੋਟੀਆਂ, ਦੇਖ ਕਿਵੇਂ ਫੁੱਲਿਆ ਪਿਆ। ਮੈਂ ਦੇਖ ਕੇ ਮੰਦਰ ਕੋਈ ਹੈ ਤਾਂ ਨਹੀਂ। ਭਾਰਾ ਹੀ ਬੜਾ ਆ ਓਏ, ਅਰੇ ਸਤਾ ਖੜ ਜਾ।
चलो ठीक है, खाली है। जीतिया नहीं है। खड़े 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 रल के कड़ी आ जा आ जा। भाई बहुत अच्छा, पता नहीं कि लोहा खतरा है। ਹਾਲ ਜਹਾਲ ਕੇ ਧੱਕਾ ਕੇ ਧੱਕਾ ਲਾ ਲਾ ਕੇ ਛੇਤੀ ਓ ਛੇਤੀ ਛੇਤੀ ਓਏ ਦਿੱਤੂ ਆਪਾਂ ਤਾਂ ਗੋਰਾ ਚੱਕ ਲਿਆ। ਓਏ ਗੋਰਾ ਕਿਹੜਾ, ਮੈਨੂੰ ਤਾਂ ਲੱਗਦਾ ਭਰਾ ਆਪਣੀ ਚੱਕ ਲਏ। ਮੁੱਛਾਂ ਤਾਂ ਦੇਖ ਕਿੱਡੀਆਂ ਕਿੱਡੀਆਂ, ਮੈਨੂੰ ਤਾਂ ਚਰਨਜੀਤ ਹਲਵਾਈ ਜਿਹਾ ਲੱਗੀ ਜਾਂਦਾ। ਬਈ ਗੋਰਾ ਚੱਕਣ ਵਾਲਾ ਜਿਹਨੇ ਵੀ ਇਹ ਕੰਮ ਕੀਤਾ, ਰੱਬ ਭਲਾ ਕਰੇ ਉਹਦਾ। ਸ਼ੁਕਰ ਆ ਮਾਲਕਾ। ਇਹੋ ਜਿਹਾ ਕੰਮ ਤਾਂ ਕਦੇ ਜਬਰੇ ਹੋਰਾਂ ਨੇ ਵੀ ਨਹੀਂ ਕੀਤਾ। ਕਿਉਂ ਚਾਚਾ? ਇਹ ਤਾਂ ਕੋਈ ਜਬਰੇ ਤੋਂ ਵੀ ਵੱਡਾ ਸੂਰਮਾ ਲੱਗਦਾ ਹੈ। ਸੱਚੇ ਪਾਤਸ਼ਾਹ ਸੁਖ ਮੇਰ ਕੋਈ ਸਾਡੀ ਗੱਲ ਸੁਣ ਵੀਰੇ, ਕਿਹੜਾ ਦਲੇਰ ਹੈ ਜਿਹਨੇ ਏਡਾ ਵੱਡਾ ਕੰਮ ਕੀਤਾ? ਉਹ ਹੋਊਗਾ ਸ਼ੇਰ ਦਾ ਪੁੱਤ ਜਿਹਨੇ ਏਡਾ ਵੱਡਾ ਹੌਸਲਾ ਕੀਤਾ। ਮੈਨੂੰ ਕੀ ਪਤਾ ਭਰਾਵਾ। ਬਾਪੂ ਜੀ ਕੀ ਗੱਲ, ਸਾਰਾ ਪਿੰਡ ਬੜਾ ਖਿੜਿਆ ਫਿਰਦਾ। ਖਿੜੇ ਕਿਉਂ ਨਾ, ਪਿੰਡ 'ਚ ਕੰਮ ਹੀ ਇੰਨਾ ਵਧੀਆ ਹੋਇਆ। ਪਰ ਪਤਾ ਤਾਂ ਲੱਗੇ ਹੋਇਆ ਕੀ ਆ। ਹੋਣਾ ਕੀ ਆ, ਪਿੰਡ ਦੀ ਜੂਹ 'ਤੇ ਚੱਲਦਾ ਗੋਰਿਆਂ ਦਾ ਕੰਮ ਰੁਕ ਗਿਆ। ਕਿਸੇ ਨੇ ਕੱਲ੍ਹ ਦਫ਼ਤਰੋਂ ਨਿਕਲਦਿਆਂ ਗੋਰੇ ਅਫਸਰ ਨੂੰ ਅਗਵਾਹ ਕਰ ਲਿਆ। ਹੁਣ ਤੱਕ ਤਾਂ ਗੋਰੇ ਅਫਸਰ ਦਾ ਕਲੈਰੀ ਮੋਰ ਬਣਾਤਾ ਹੋਣਾ। ਉਹ ਨਹੀਂ ਨਹੀਂ, ਗੋਰੇ ਨੂੰ ਨਹੀਂ ਕੁਝ ਵੀ ਕਿਹਾ। ਗੱਲਾਂ ਤਾਂ ਬਾਪੂ ਜੀ ਐਂ ਕਰਦਾ ਜਿੱਦਾਂ ਇਹਨੇ ਚੱਕਿਆ ਹੁੰਦਾ। ਉਹ ਬਾਪੂ ਜੀ ਗੋਰਾ ਨਾ ਮੈਂ ਹੀ ਚੱਕਿਆ ਜੀ। ਕੀ ਬਕੀ ਜਾਂਦਾ ਇਹ ਭਾਨੇ ਸਿਆਣਾ ਬਣ। ਪਿੰਡ 'ਤੇ ਪਹਿਲਾਂ ਘੱਟ ਮੁਸੀਬਤਾਂ 'ਚ ਨਵਾਂ ਪੰਗਾ ਪਾਉਣ ਲੱਗਾ। ਇਹੋ ਜਿਹੀ ਗੱਲ ਸੁਪਨੇ ਵਿੱਚ ਵੀ ਕਦੀ ਨਾ ਸੋਚੀ। ਜੇ ਗੋਰਿਆਂ ਦਾ ਵਾਲ ਵੀ ਵਿੰਗਾ ਹੋ ਜਾਏ ਨਾ, ਪਿੰਡਾਂ ਦੇ ਪਿੰਡ ਹਿਲਾ ਕੇ ਰੱਖ ਦਿੰਦੇ ਆ। ਜੇ ਤੇਰੇ ਇਸ ਝੂਠ 'ਤੇ ਪਿਣਕ ਗੋਰਿਆਂ ਨੂੰ ਲੱਗ ਗਈ ਨਾ, ਤਾਂ ਉਹਨਾਂ ਸਾਰੇ ਪਿੰਡ ਵਾਲਿਆਂ ਨੂੰ ਤੋਪਾਂ ਅੱਗੇ ਬੰਨ੍ਹ ਕੇ ਉਡਾ ਦੇਣਾ। ਪਹਿਲਾਂ ਤਾਂ ਜ਼ਮੀਨਾਂ 'ਤੇ ਘਰ ਹੀ ਜਾਣੇ ਸੀ, ਜੇ ਇਹੋ ਜਿਹੀ ਹਰਕਤ ਹੋ ਗਈ ਨਾ ਤਾਂ ਜਾਨਾਂ ਜਾਣਗੀਆਂ ਜਾਨਾਂ। ਸਮਝ ਗਿਆ ਨਾ? ਸੱਚੇ ਪਾਤਸ਼ਾਹ ਤੈਨੂੰ ਸਮਤ ਬਖਸ਼ੇ। ਬਾਪੂ ਜੀ ਨੂੰ ਅਕਲ ਕਿਉਂ ਨਹੀਂ ਆਉਂਦੀ? Someone kidnapped Sir George Williams. Pata nahi ki humko tumko chakri andar dittu ha innu apan nu marna pena ha ਮਾਰਨਾ ਪੈਣਾ। ਮਾਰ ਗੋਲੀ। ਪਿਟਾਰਾ ਦੀ ਬਲੌਕਬਸਟਰ ਮੂਵੀਜ਼ ਤੇ ਮਜ਼ੇਦਾਰ ਸ਼ੋਜ਼ ਨੂੰ ਆਪਣੇ ਮੋਬਾਈਲ ਤੇ ਕਦੇ ਵੀ ਇੰਜੋਏ ਕਰਨ ਲਈ ਡਾਊਨਲੋਡ ਕਰੋ ਪਿਟਾਰਾ ਟੀਵੀ ਐਪ। ਗੋਰਾ ਚੱਕਤਾ ਫਿਰ ਲੈ ਪਹਿਲਾਂ ਆ ਚੱਕ। ਬਾਜੀ ਦੱਸੋ ਗੋਰਾ ਮਾਰਤਾ? ਲੈ ਇਹਦੇ ਸਾਬਣ ਮਾਰਦੇ ਮਾੜੀ ਜੀ, ਫਿਰ ਦੱਸਦਾ। ਆ ਲਓ ਮਾਰਤਾ ਸਾਬਣ ਦੀ। ਹੁਣ ਦੱਸੋ ਗੋਰਾ ਮਾਰਤਾ? ਓਏ ਤੂੰ ਗੋਰੇ ਦਾ ਸੰਸਕਾਰ ਕਰਨ ਜਾਣਾ ਸੀ? ਆ ਲੈ ਫੜ, ਨਿਚੋੜ ਕੇ ਝਾੜ ਵੀ ਦੇ। ਆ ਲਓ ਆ ਲਓ ਆ ਲਓ। ਹੁਣ ਦੱਸੋ
ਭਲਵਾਨ ਸਿੰਘ ਕੋਲੋਂ ਗੋਲੀ ਚੱਲੀ ਕਿ ਨਹੀਂ? ਕਿੱਥੇ ਚੱਲਣੀ ਸੀ? ਫਿਰ ਮੈਂ ਪਿਸਤੌਲ ਫੜਿਆ। ਕੀੜੀ ਤੇ ਤੋਂ ਫੜੀ ਨਹੀਂ ਜਾਂਦੀ, ਗੱਲਾਂ ਤੋਂ ਪਿਸਤੌਲ ਫੜਨੀਆਂ ਕਰਦਾ। ਤੂੰ ਤਾਂ ਬੜਾ ਭੱਜੇ ਜਾਂਦੇ ਸਾਂ ਤੇ ਨੱਥ ਪਾ ਲੈਣਾ ਨਾ। ਬਾਈ ਜੀ ਉਹਨੂੰ ਛੱਡੋ, ਤੁਸੀਂ ਦੱਸੋ ਤੁਸੀਂ ਗੋਲੀ ਮਾਰੀ? ਕਦੇ ਕੁੱਤੇ ਸੋਟੀ ਮਾਰੀ ਨੀ, ਗੋਲੀ ਭਾਲਦਾ। ਆ ਸੋਟੀ ਫੜਾ ਜਾ, ਇਹਦੀ ਤਾਂ ਪੂਛ ਤੇ ਮਾਰ ਕੇ ਦਿਖਾਵਾਂ ਮੈਂ। ਬਾਈ ਜੀ ਉਹਨੂੰ ਛੱਡੋ, ਤੁਸੀਂ ਦੱਸੋ ਗੋਲੀ ਮਾਰੀ ਕਿ ਨਹੀਂ? ਯੋਧੇ ਕਦੇ ਨਿਹੱਥਿਆਂ ਤੇ ਵਾਰ ਨਹੀਂ ਕਰਦੇ ਮਿੱਤਰਾ। ਡਰ ਮੇਰੇ ਕੋਲੋਂ ਨਹੀਂ ਹੋਣਾ। ਬੜੀ ਹਿੰਮਤ ਦਾ ਕੰਮ ਕੀਤਾ ਹੈ ਜਿਹਨੇ ਵੀ ਕੀਤਾ। ਪਰ ਇਹ ਹੈ ਕੌਣ? ਪਤਾ ਨਹੀਂ ਯਾਰ, ਨਾਲੇ ਆਪਣਾ ਤੇ ਇੱਕ ਸੁਪਨਾ ਵੀ ਸੀ ਵੀ ਆਪਾਂ ਇੱਕ ਗੋਰਾ ਮਾਰ। ਯਾਰ ਮੈਨੂੰ ਲੱਗਦਾ ਆਪਾਂ ਬੰਦੇ ਹੀ ਨਹੀਂ ਇੱਦਾਂ ਦੇ, ਆਪਾਂ ਖੂਨ ਖਰਾਬੇ ਵਾਲੇ ਲੱਗਦੇ ਯਾਰ, ਮਾਤੜ ਜੇ ਬੰਦੇ। ਅਸਲ ਵਿੱਚ ਆਪਾਂ ਬਣੇ ਨਹੀਂ ਇਸ ਕੰਮ ਵਾਸਤੇ। ਕਿਉਂ ਯਾਰ ਆਪਾਂ ਇਸ ਬੇਗੁਨਾਹ ਦੇ ਖੂਨ ਨਾਲ ਆਪਣੇ ਹੱਥ ਗੰਦੇ ਕਰੀਏ? ਇਹ ਬੇਗੁਨਾਹ ਥੋੜ੍ਹਾ, ਇਹ ਤਾਂ ਗੋਰਾ, ਇਹ ਤਾਂ ਕਿੰਨੇ ਜ਼ੁਲਮ ਕਰਦੇ ਆਪਣੇ 'ਤੇ। ਅੰਨਾ ਹੀ ਕੰਮ ਲਿਆ, ਮੇਰੀ ਬੇਬੇ ਕਹਿੰਦੀ ਹੁੰਦੀ ਆ ਜ਼ਰੂਰੀ ਨਹੀਂ ਹਰ ਗੋਰਾ ਮਾੜਾ ਹੁੰਦਾ। ਉਹ ਯਾਰ ਇਹਨੂੰ ਚੁੱਪ ਕਰਾ ਲਾ, ਮੈਂ ਇਹਨੂੰ ਮਾਰ ਦੇਣਾ ਹੀ। ਮਾਰ ਦੇ ਗੋਲੀ, ਵੱਡਾ ਜਾਣਾ ਮੋੜ। ਉਹ ਯਾਰ ਇਹ ਤਾਂ ਕਰਨਾ ਕੀ ਆ, ਸੀਰੀ ਰਲਾ ਲੈਂਦੇ ਹਾਂ, ਚੱਕ ਤਾਂ ਲਿਆਂਦੇ ਹੁਣ। ਉਹ ਯਾਰ ਚੇਟਾ ਨਾ ਕਰ, ਮੇਰੇ ਤੋਂ ਤਾਂ ਯਾਰ ਆ ਚੀਕਾਂ ਮਾਰਦਾ ਵੀ ਨਹੀਂ ਸੁਣਿਆ ਜਾਂਦਾ। ਐਂ ਕਰਦੇ ਹਾਂ ਫਿਰ, ਇਹਨੂੰ ਹਕੀਮ ਕੋਲੇ ਲੈ ਜਾਂਦੇ। ਪਰ ਯਾਰ ਜੇ ਉਹਨੇ ਪਿੰਡ 'ਚ ਰੌਲਾ ਪਾਤਾ ਫਿਰ ਉੱਥੇ ਜਾਂਦਾ ਫਿਰ ਇੱਕੋ ਹੀ ਵੇਲਾ ਆ। ਕਿਹੜੇ ਮੁੰਡੇ ਆ ਪਛਾਣਿਆ ਨੀ? ਉਹ ਚਾਚਾ ਲਾਟਣ ਤਾਂ ਚੱਕ, ਬੋਤਲ ਨਾਲ ਕਿਵੇਂ ਪਛਾਣੇਗਾ? ਉਹ ਚਾਚਾ ਮੈਂ ਭਲਵਾਨ। ਕਿਸੇ ਪਾਸੋਂ ਲੱਗਦਾ ਤਾਂ ਹੈ ਨੀ। ਉਹ ਯਾਰ ਅੰਦਰ ਵੀ ਆਉਣ ਦੇਗਾ ਕਿ ਇੱਥੇ ਇੱਜ਼ਤ ਦੇ ਟੋਕਰੇ ਭਰ ਭਰ ਸਿੱਟੀ ਜਾਏਗਾ। ਆਇਓ ਚੱਲ। ਅੰਗਰੇਜ਼ੀ ਬੋਲਦਾ ਹੋਏ ਉਹ ਚਾਚਾ, ਅੰਗਰੇਜ਼ਾਂ ਨੇ ਗੋਲੀ ਮਾਰੀ ਆ ਨਾ, ਗੋਲੀ ਨਾਲ ਅੰਗਰੇਜ਼ੀ ਫੈਲ ਗਈ ਅੰਦਰ। ਚਾਚਾ ਇਹ ਤੇ ਸ਼ਰਾਬ ਆ। ਅੰਦਰੋਂ ਜਾ ਕੇ ਅਲਪੱਟੀ ਮੈਂ ਰੱਖਦੀ, ਮੈਂ ਬੰਨ ਦੇਣਾ ਗਾ। ਦੋ ਅੰਡੇ ਨੂੰ ਘੰਟੇ ਘੰਟੇ ਬਾਅਦ ਵਲ ਕੇ ਦੇ ਦੇ, ਮਲਮ ਲਾ ਦਿਓ, ਆਲੂ। ਅੱਛਾ ਇਹਨੂੰ ਘਰੇ ਜਾ ਕੇ ਬਣ ਲਿਓ ਪੱਟੀ ਨੂੰ, ਲੈ ਜਾਓ ਜਾਓ ਫੜ ਫੜ ਉਠਾ ਇਹਨੂੰ। ਆਉਣਾ ਭਾਈ। ਸਤਿ ਸ਼੍ਰੀ ਅਕਾਲ ਬਾਪੂ ਜੀ। ਕੀ ਗੱਲ ਚਾਚਾ, ਰਾਤ ਦੀ ਲੱਥੀ ਨੀ? ਰਾਤ ਵਾਲੀ ਤਾਂ ਲੱਥ ਗਈ, ਇਹ ਤਾਂ ਸਵੇਰ ਵਾਲੀ ਹੈ ਪੁੱਤ। ਚਾਚਾ ਘੱਟ ਪੀਆ ਕਰ। ਕੀ ਦਾਰੂ ਕਦੇ ਗੁੜ ਖਾਧਾ ਪੁੱਤ? ਹਾਂ ਕਰਦੀ, ਦਸ ਦਿਨ ਕੀਤੀ ਆ। ਰੋਜ਼ ਕਰਦੀ ਆ। ਪਾਣੀ ਪੀਤਾ? ਹਾਂ। ਪੁੱਤ ਇਹਨਾਂ ਤਿੰਨਾਂ ਚੀਜ਼ਾਂ ਨੂੰ ਤੌੜੇ ਚ ਵਾਲੀਏ ਤਾਂ ਅਰਕ ਨਿਕਲਦਾ, ਤੇ ਇਹ ਵੱਡੇ ਵੱਡੇ ਫੱਟ ਸਿਆਉਣੇ ਹੌਸਲੇ ਦਾ ਕੰਮ ਹੈ, ਤੇ ਅਰਕ ਬਿਨਾਂ ਹੌਸਲਾ ਨਹੀਂ ਆਉਂਦਾ। ਚਲੋ ਕੰਮ ਕਰੋ ਤੁਸੀਂ ਆਪਣਾ। ਹੁਣ ਤਾਂ ਨਾ ਜ਼ਖਮ ਤੇਰਾ ਠੀਕ ਹੈ, ਮੈਨੂੰ ਨਾ ਟਾਂਕੇ ਕੱਢ ਦਿੰਦੇ ਬਸ। ਚਾਚਾ ਆਹ ਪੱਟੀਆਂ ਕਿਹਦੀਆਂ ਨੇ? ਇਹ ਆਪਣਾ ਬਹਾਨਾ ਨਾ, ਇੱਕ ਯੋਧੇ ਨੂੰ ਲੈ ਕੇ ਆਇਆ ਸੀ ਉਹਦੀਆਂ ਪੱਟੀਆਂ, ਗੋਲੀ ਵੱਜੀ ਸੀ ਉਹਦੀਆਂ ਪੱਟੀਆਂ। ਭਾਨਾ
ਤੇ ਯੋਧੇ ਨਾਲ ਹੂੰ ਬਈ ਯੋਧੇ ਦੀ ਬਾਣ ਜਾਂ ਕਿਸੇ ਗੋਰੀ ਗੋਰੀ ਕੁੜੀ ਦੀ ਬਾਂ ਵਰਗੀ ਸੀ ਪੰਜਾਬੀ ਸਮਝ ਨੀ ਅੰਗਰੇਜ਼ੀ ਚ ਪੁੱਛਦਾ ਅੰਗਰੇਜ਼ੀ ਵੀ ਨੀ ਹੁੰਦੀ ਯਾਰ ਮੈਨੂੰ ਲੱਗਦਾ ਅੰਗਰੇਜ਼ੀ ਗਲਤ ਬੋਲੀ ਜਾਣਾ ਦਿੱਤੂ ਭਲਵਾਨ ਸਿਓ ਚਿੱਟਾ ਸਿਓ ਹੋ ਨਾ ਵਧੀਆ ਰੱਖਦਾ ਚਿੱਟਾ ਲੈ ਚਿੱਟਾ ਰੋਟੀ ਖਾ ਜਿਹੋ ਜਿਹਾ ਰੰਗ ਹੋਏ ਜੀ ਨਾ ਉਹ ਮੈਨੂੰ ਤੇ ਇਹ ਵੀ ਨਹੀਂ ਪਤਾ ਇਹਨਾਂ ਚੋਂ ਦੁੱਧ ਕਿਹੜੀ ਦਿੰਦੀ ਆ ਉਹ ਇਹਦੇ ਥੱਲੇ ਕਿੱਥੇ ਭਾਲਦਾ ਨਿਕੜੂ ਇਹ ਤਾਂ ਜੇ ਆਪ ਚੁੰਘਦੀ ਆ ਵਿਚਾਰੀ ਦੇ ਤੂੰ ਕੱਟਾ ਕੱਢ ਹੁਣ ਤੱਕ ਹੀ ਨਹੀਂ ਦਿੰਦੀ ਦੁੱਧ ਦੇ ਦੁੱਧ ਉਹ ਡੰਗਰਾ ਇਹਦਾ ਕੱਟਾ ਕੱਢ ਅੱਛਾ ਲਿਆਉਣਾ ਉਹ ਕੱਟੇ ਜੋਗਾ ਵੀ ਛੱਡ ਦੇ ਤੇ ਸਾਰਾ ਉਹ ਝੋਟੇ ਨੂੰ ਪਿਆਉਣਾ ਬੇਬੇ ਕੋਲ ਮੱਝ ਲੰਗੇ ਡਾਂਗੀ ਪੈ ਗਈ ਗੋਰਾ ਜਿਹਾ ਚੱਕ ਕੇ ਤਾਂ ਆਪਣੇ ਨਾਲ ਉਹੀ ਗੱਲ ਹੋਈ ਯਾਰ ਜਿਵੇਂ ਕਹਿੰਦੇ ਹੁੰਦੇ ਆ ਕਿ ਮੱਝ ਵੇਚ ਕੇ ਘੋੜੀ ਲਈ ਦੁੱਧ ਪੀਣੋ ਗਏ ਲੱਦ ਚੱਕਣੀ ਪਈ ਆਪਣਾ ਤਾਂ ਆਪਦੇ ਨਹੀਂ ਪੂਰਾ ਪੱਟਦਾ ਸੀ ਆਹ ਹੁਣ ਗੋਰੇ ਦੀ ਸੇਵਾ ਵੀ ਕਰਨੀ ਪੈਂਦੀ ਹੈ ਉੱਤੋਂ ਨਿਗਰਾਨੀ ਉਹਦੀ ਵੱਖਰੀ ਤੂੰ ਐਵੇਂ ਚਿੱਤ ਡੋਲੀ ਜਾਂਦਾ ਜਦੋਂ ਉਖਲੀ 'ਚ ਸਿਰ ਦਿੱਤਾ ਫਿਰ ਮੋਲਿਆਂ ਦਾ ਕਹਿੰਦਾ ਡਰ ਤੈਨੂੰ ਕੀ ਯੰਤਰ ਵਿਖਾਉਣਾ ਗਾਓ ਕੀ ਹੈ ਇਹ ਓਏ ਅੱਗੇ ਤੇ ਉਹ ਕੀ ਹੋਏ ਹੈ ਫੜੋ ਭਰਾਵਾ ਮੈਨੂੰ ਤਾਂ ਦੇਖੇ ਕੱਖ ਨਹੀਂ ਇਹਦੇ ਨਾਲ ਬੇਵਕੂਫਾ ਇਹਦੇ 'ਚ ਸਿਰਫ ਉਹਨਾਂ ਬੰਦਿਆਂ ਨੂੰ ਦੇਖਦਾ ਜਿਨ੍ਹਾਂ ਨੂੰ ਇਹਦੀ ਲੋੜ ਹੁੰਦੀ ਆ ਮੈਨੂੰ ਤਾਂ ਚੱਕਰ ਆਉਣ ਲਾ ਤੇ ਇਹਨੇ ਉਹ ਆਹੀ ਚੱਕਰਾਂ 'ਚੋਂ ਤਾਂ ਨਿਕਲਣਾ ਆਪਾਂ ਉਹ ਯਾਰੇ ਮੁੱਠੀ ਭਰ ਬੰਦੇ ਆ ਸਾਰੇ ਮੁਲਕ 'ਤੇ ਰਾਜ ਕਰੀ ਜਾਂਦੇ ਆ ਉਹ ਹੈ ਤਾਂ ਬੰਦੇ ਹੀ ਇਹਨਾਂ ਕੋਲ ਕਿਹੜੀ ਕਿੱਧਰ ਸੰਗੀ ਆ ਬੰਦਾ ਪੁੱਛੇ ਇਹੋ ਜਿਹੀਆਂ ਚੀਜ਼ਾਂ ਬਣਾ ਬਣਾ ਸਾਡੇ ਵਰਗੇ ਭੋਲਿਆਂ ਭਾਲਿਆਂ ਨੂੰ ਡਰਾਉਂਦੇ ਰਹਿੰਦੇ ਆ ਉਹ ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਨੂੰ ਸਮਝਣਾ ਪੈਣਾ ਫਿਰ ਐਂ ਕਰਦੇ ਹਾਂ ਪਹਿਲਾਂ ਤਾਂ ਆਪਣੇ ਵਾਲੇ ਗੋਰੇ ਨਾਲ ਆੜੀ ਪਾਉਂਦੇ ਆਪਾਂ ਪੀੜ ਹੁੰਦੀ ਹੈ ਉਹ ਵਿਚਾਰੇ ਤੇ ਪੀੜ ਹੁੰਦੀ ਹੈ ਉਹ ਕਹਿੰਦਾ ਦਾਰੂ ਪੀਣੀ ਹੈ ਮੋਟਾ ਇਹਦੇ ਤੇ ਘੱਟ ਹੁੰਦੀ ਤੇਰੇ ਜ਼ਿਆਦਾ ਹੁੰਦੀ ਲੱਗਦਾ ਨਹੀਂ ਪੁੱਛਦੇ ਹਾਂ ਦਾਰੂ ਪੀਣੀ ਹੈ ਕਰਕੀ ਕਾਢੀ ਹੋਈ ਕਰਕੀ ਜਿਹੜੀ 7 ਫੁੱਟ ਤੋਂ ਅੱਗ ਲੱਗ ਜਾਂਦੀ ਉਹਨੂੰ ਜਿਹੜੀ ਕਰਕੇ ਮਚਾਉਂਦੇ ਅੱਗ ਹਾਂ ਦਾਰੂ ਬਹੁਤ ਭਰਾਵਾ ਬਹੁਤ ਬੂਤ ਤਾਂ ਨਹੀਂ ਹੈਗੀ ਹੈ ਤਾਂ ਇੱਕੋ ਹੀ ਬੋਤਲ ਪਰ ਹੈਗੇ ਦੋਵੇਂ ਭਰਾ ਹੀ ਆਪਾਂ ਪੀਣ ਵਾਲੇ ਆਹ ਤਾਂ ਕਲਚਰ ਦਾ ਵੈਸ਼ਨੂੰ ਹੈ ਕੱਢ ਓਏ ਆ ਲੈ ਉਹ ਜਿੱਤੇ ਉਹ ਗੁੱਸੇ ਮਿਲਣ ਵਾਲੋ ਹੈ ਲੈ ਕੰਜਰ ਦੇ ਅੱਜ ਤੋਂ ਤੂੰ ਭਰਾ ਹੈ ਮੇਰਾ ਲੈ ਆਹ ਚੱਕ ਡੰਡਾ ਅੱਜ ਤਾਂ ਤੂੰ ਮੈਨੂੰ ਬਾਲੀ ਸੋਹਣਾ ਲੱਗੀ ਜਾਂਦਾ ਯਾਰ ਲੈ ਲਾਟਣ ਮੱਥੇ ਲੱਗਦੀ ਹੈ ਤੇਰੇ ਜੋ ਤਾਂ ਅੱਜ ਮੈਨੂੰ ਨਿੰਮੋ ਦਿਖਦੀ ਹੈ ਉਹ ਨਿੰਮੋ ਬੜਾ ਪਿਆਰ ਆ ਰਿਹਾ ਉਹ ਭਰਾ ਹੈ ਕੰਜਰ ਦਾ ਤੂੰ ਮੇਰਾ ਲੌਂਗ ਲਿਵ ਦ ਕੁਈਨ ਲੌਂਗ ਲੈ ਜੀਆਂ ਫੀਮ ਤੈਨੂੰ ਮੈਂ ਹੁਣ ਕਿੱਥੋਂ ਲਿਆਦਾ ਇਹੋ ਜਿਹੇ ਬੜੇ ਫੀਮ ਉਹ ਅਸੀਂ ਫੀਮ ਫੂਮ ਨਹੀਂ ਵੇਚਦੇ ਬਾਈ ਊਂ ਹੀ ਸ਼ਕਲੀਆਂ ਇਹੋ ਜਿਹੀਆਂ ਨੇ ਉਹ ਦਿੱਤੂ ਹੋ ਚੱਲ ਉੱਠ ਯਾਰ ਘਰੇ ਚੱਲੀਏ ਘੰਟਾ ਹੋ ਗਿਆ ਤੇਰੀ ਭਕਾਈ ਸੁਣਦੇ ਆ ਅੱਜ ਨਹੀਂ ਮੈਂ ਜਾਂਦਾ ਘਰੇ ਅੱਜ ਦਾ ਮੈਂ ਆਪਣੇ ਭਰਾ ਨਾਲ ਹੀ ਫੂਮ ਇੱਥੇ ਮਾਰ ਆਪਦੇ ਭਰਾ ਕੋਲ ਮੈਂ ਚੱਲਿਆ ਬੇਬੇ ਕੋਲ ਆਏ ਲੌਂਗ ਲਿਵ ਦ ਕੁਈਨ ਪੰਜਾਬੀਆਂ ਨੇ ਗੋਰੇ ਵੀ ਫੀਮ ਤੇ ਲਾਦੇ ਯਾਰ ਲੌਂਗ ਲਿਵ ਦ ਕੁਈਨ
ਨਹੀਂ ਨਾ ਹੋਵੇ ਨਹੀਂ ਤੇ ਮੱਥਾ ਨਲ ਕੇ ਬੋਰੰਗ ਖੋਲ ਦੂੰ ਯੂ ਕੈਨਟ ਸ਼ੂਟ ਮੀ ਯੂ ਡੋਨਟ ਹੈਵ ਦ ਬਾਲਸ ਉਹ ਚਿੱਟਿਆ ਇਹਦੇ ਸਾਰੇ ਕੱਪੜੇ ਲਾਤੀ ਜਿੱਥੇ ਤਲੈਂਬੜ ਚੱਲ ਸਕਦਾ ਉੱਥੇ ਗੋਲੀਆਂ ਨਹੀਂ ਚੱਲ ਸਕਦੀਆਂ ਮੇਰੇ ਪੁੱਤ ਦੀਆਂ ਭੈਣ ਮਾਰਾਂ ਤੇਰੇ ਵੀ ਕੰਤੇ ਕੋ ਪਲਸੇ ਦਾ ਨਾ ਬਿੱਲੇ ਵਾਂਗੂ ਇੱਕੋ ਡਾਂਗ ਨਾਲੀ ਆ ਕੀ ਆਂਡੇ ਜੀ ਦੇਈ ਜਾਂਦੀ ਹੈ ਉਹ ਇਹ Why me? ਤਾਂ ਪਤੰਗ ਵਾਂਗੂ ਉੱਡਦੀ ਜਾਂਦੀ ਹੈ ਤੁਹਾਨੂੰ ਦਿੱਤੂ ਏ ਹਾਂ ਇਹ ਭਲਾ ਸ਼ਹਿ ਕੀ ਆ ਓਏ ਪਤਾ ਨਹੀਂ ਯਾਰ ਆਹ ਲੋਟੇ ਜਿੰਨੀ ਚੱਕਤੀਆਂ ਨਹੀਂ ਉੱਚੇ ਇਹਨਾਂ ਨੇ ਕੋਈ ਜਿੰਨ ਜੁਨ ਤਾਂ ਨਹੀਂ ਬੱਸ 'ਚ ਕੀਤਾ ਹੋਇਆ ਓਏ ਯਾਰ ਇਹਦਾ ਕਿੰਨਾ ਕੁ ਭਾਰ ਹੋਊਗਾ ਤੇਰੀ ਬੇਬੇ ਜਿੰਨਾ ਕੁ ਤਾਂ ਹੋਣਾ ਹੀ ਹੈ ਮਾਰੂ ਨਹੀਂ ਉਹ ਵੀ ਨਰੋਈ ਹੈ ਨਹੀਂ ਨਾਜਰ ਸਿੰਘ ਨਾਜਰ ਸਿੰਘ ਮੈਂ ਭਲਵਾਨ ਸਿੰਘ ਚੰਗਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਇਹ ਜੇਲ੍ਹ ਹੈ ਇੱਥੇ ਕੁਛ ਨਹੀਂ ਹੋ ਸਕਦਾ ਸੌ ਜੋ ਨੀਂਦ ਕਿਉਂ ਖਰਾਬ ਕਰਦੇ ਹੋ ਜਬਰੇ ਭਾਈ ਆ ਜਾਓ ਪਿੰਡ ਚੱਲੀਏ ਬਾਪੂ ਜੀ ਹੁਣ ਤਾਂ ਨਹੀਂ ਮੈਂ ਮੂੰਹ ਕਾਲਾ ਕਰਵਾਇਆ ਜੀ ਵੀਰੇ ਨਹੀਂ ਉਹ ਸ਼ੇਰਾ ਨਹੀਂ ਹੁਣ ਤਾਂ ਤੂੰ ਆਪਣੇ ਪਿਓ ਦੇ ਪੈਰਾਂ 'ਤੇ ਪੈਰ ਰੱਖਣ ਜੋਗਾ ਹੋ ਗਿਆ ਅੱਜ ਕੋਈ ਹੈ ਮੇਰੇ ਜੋਗਰਾ ਹਕੀਮ ਸਾਹਿਬ ਅੱਜ ਤੇ ਕੰਮ ਹੀ ਸਾਰਾ ਤੁਹਾਡਾ ਆ ਓ ਬੱਲੇ ਭਲਵਾਨਾ ਖੁਸ਼ ਕਰਤਾ ਅੱਜ ਤਾਂ ਫਿਰ ਗਾਹਕ ਤੇ ਗਾਹਕ ਚੜ ਜੂ ਬਿਲਾਵਲ ਇਹ ਸੱਚੀ ਤੁਹਾਨੂੰ ਭਲਵਾਨ ਚੜਾ ਕੇ ਲਿਆ ਹਾਂ ਯਾਰ ਹਾਂ ਇਹਨੇ ਉਹ ਜੇਲ੍ਹ ਦੀਆਂ ਸਲਾਖਾਂ ਚੌੜੀਆਂ ਕਰਤੀਆਂ ਅਸੀਂ ਉਹਦੇ 'ਚ ਨਿਕਲ ਕੇ ਆ ਗਏ ਹੋਰ ਕੀ
ਅੱਧੀ ਵੱਜ ਗਏ।
ਹਾਉ ਨਿੱਕੇ ਨਿੱਕੇ ਚਾ ਮਾਰਦੇ ਨੇ ਕਿਲਕਾਰੀਆਂ। ਓ ਚਿੱਟਿਆ ਓ ਖੜਾ ਹੋ ਕੰਜਰ ਦਿਆ, ਸੌਂ ਕੇ ਕੀ ਕਰਨਾ ਈ, ਉੱਠ ਲੱਡੂ ਖਾ, ਓ ਲੱਡੂ ਖਾ ਲਾ ਓਏ। ਸੁਣਿਆ ਸੀ ਕਿ ਪਹਿਲਾਂ ਪਿਆਰ ਮਾਰੂ ਹੁੰਦਾ, ਪਰ ਚਿੱਟਿਆ ਸਾਡੇ 'ਤੇ ਤਾਂ ਭਾਰੂ ਹੀ ਹੋ ਗਿਆ ਓਏ। ਓਏ ਚਿੱਟਿਆ ਉਹਦੀਆਂ ਉਂਗਲਾਂ, ਓਏ ਉਹਦੀਆਂ ਉਂਗਲਾਂ ਓਏ ਜਿੱਦਾਂ ਜੇਲ੍ਹ ਦੀਆਂ ਸਲਾਖਾਂ ਹੁੰਦੀਆਂ ਓਏ। ਇੱਕ ਵਾਰੀ ਕਲਾਵਾ ਭਰ ਲਏ, ਹਾਏ ਓਏ ਉਹਦੀ ਲੰਮੀ ਗੁੱਤ ਰਫਲ ਦੀ ਨਾਲੀ ਵਰਗੀ, ਚਿੱਟਿਆ ਜਦੋਂ ਤੁਰਦੀ ਆ ਨਾ ਸੌਂ ਰੱਬ ਦੀ ਇੱਦਾਂ ਲੱਗਦਾ ਜਿੱਦਾਂ ਕੋਈ ਜੇਲਰ ਮੜਕ ਨਾਲ ਤੁਰ ਰਿਹਾ ਹੋਵੇ। ਓਏ ਉਹਦੀ ਹਕੂਮਤ 'ਚ ਤਾਂ ਉਮਰ ਕੈਦ ਵੀ ਹੋ ਜਾਏ ਨਾ, ਉਹ ਵੀ ਥੋੜ੍ਹੀ ਆ ਚਿੱਟਿਆ। ਓਏ ਤੈਨੂੰ ਕੀ ਹੋ ਗਿਆ? ਦਿੱਤੂ ਉਹ ਹੁਣ ਕੀ ਬਿਮਾਰੀ ਪੈ ਗਈ ਹੈ? ਦਿੱਤੂ ਤੂੰ ਦਿੱਤੂ ਤੇ ਲੱਗ ਹੀ ਗਿਆ, ਇਸੇ ਕਰਕੇ ਉਹ ਪਊਏ ਜਿਹਨੂੰ ਮੈਂ ਪਜਾਮੇ ਦੇਖ ਲਿਆ। ਚਿੱਟਿਆ ਲੱਡੂਆਂ ਤੋਂ ਮਿੱਠੀ ਨਹੀਂ ਏ। ਚੱਲ ਕੋਈ ਨੀ, ਆ ਨਜ਼ਾਰੇ ਲੱਟ ਚਿੱਟਿਆ। ਇੱਕ ਮੇਰੀ ਮੋਟੀ ਅੱਖ ਨੇ ਆ ਦੂਜਾ ਪੱਗ ਨੇ ਬਟੀ ਤੂੰ ਨਾਰੇ। ਹੁਣ ਕੀ ਕਰੀ ਜਾਂਦਾ? ਓਏ ਆ ਕੀ ਹੱਥ ਕੜੀ ਦੇ ਕੰਨਾਂ 'ਚ ਮੈਲ 'ਚ ਕੱਢੀ ਜਾਂਦਾ ਮੇਰੇ ਪੁੱਤ ਦਾ? ਇਹਨੂੰ ਭਲਾ ਕੋਈ ਪੁੱਛਣ ਵਾਲਾ ਹੋਵੇ? ਚਾਬੀ ਮੂਰਖਾ ਮੇਰੇ ਕੋਲ, ਤੂੰ ਭਲਾ ਮਾਨੂੰ ਕਿੱਥੋਂ ਖੋਲੇਗਾ? ਪਹਿਲਾਂ ਇਸਕੋ ਚੱਬਾ ਜਾਤਾ ਹੈ, ਫਿਰ ਕਰਾ ਜਾਤਾ ਹੈ, ਫਿਰ ਉਤਰਤਾ ਹੈ ਕਰੇੜਾ। ਉਹ ਚਿੱਟੇ ਉਹ ਮੂੰਹ ਚ ਪਾ ਇਹਨੂੰ, ਨਾ ਤੈਨੂੰ ਸਾਡੀ ਸਮਝ ਆਉਂਦੀ ਨਾ ਸਾਨੂੰ ਤੇਰੀ, ਮੈਨੂੰ ਤਾਂ ਐ ਲੱਗਦਾ ਸਲੇਟਾ ਚੁੱਕ ਲਿਆਂਦਾ। ਓ ਤੈਨੂੰ ਤੇਰੇ ਜਿੱਡੇ ਜਿੱਡੇ ਦੰਦ ਆ ਤੂੰ ਲੋਹਾ ਚੱਬ ਜੇ। ਅੰਗਰੇਜ਼ੀ ਫਿਰ ਅੰਗਰੇਜ਼ੀ, ਉਰਦੂ, ਅੰਗਰੇਜ਼ੀ, ਭਲਵਾਨ ਸੋ ਅਸਲ ਵਿੱਚ ਰੋਜ਼ ਉਹਨਾਂ ਵਿੱਚ ਵਿਚਰਨ ਵਾਲਾ ਭੰਨ ਹੈ। ਗੋਰਿਆਂ ਤੱਕ ਉਹਦੀਆਂ ਖਬਰਾਂ ਪਹੁੰਚਣ ਲੱਗੀਆਂ ਤੇ ਉੱਥੋਂ ਗੋਰਿਆਂ ਨੇ ਵੀ ਫਤਵਾ ਜਾਰੀ ਕਰਤਾ ਕਿ ਨਵਾਂ ਅਫਸਰ ਆਊਗਾ ਤੇ ਜ਼ਮੀਨ ਤੇ ਰੁਕਿਆ ਜੇਲ੍ਹ ਦਾ ਕੰਮ ਦੁਬਾਰ ਤੋਂ ਸ਼ੁਰੂ ਹੋਊਗਾ। ਮੁਸੀਬਤ ਵੀ ਵੱਡੀ ਸੀ ਅਤੇ ਫੈਸਲਾ ਵੀ ਵੱਡਾ ਹੀ ਲੈਣਾ ਪੈਣਾ ਸੀ। ਉਹਨਾਂ ਨੇ ਨਵਾਂ ਗੋਰਾ ਅਫਸਰ ਬੁਲਾਇਆ, ਉਹਨੇ ਹੁਕਮ ਜਾਰੀ ਕੀਤਾ
कि इस बार जिन्हें भी उन्होंने काम च लत अड़ाई ना उन्होंने गोली मार दी जाऊगी। तो घबरा ना, गोलियां तो आप खुशी खुशी खा लवेंगे, बस साड़ी दित्ती जान किसे लेखे लग जाए। बापू जी तुसी आप ही तो कहते सी जे जुल्म करना पाप है तो खामखा जुल्म सहना भी तो पाप है। जे एक बंदा उन्होंने पुराने अफसर चुक सकता आप तो फिर छे हाँ आप नवा चुक लाँगे। ये तो पानी से लकीर मारने वाली गल आ, सानू कोई यहोजा बंदा चाहिए जिहड़ा चुभी मार के पताल चो मोती कढ लवे। बापू जी मेरी एक सलाह, आप एक इदा धमाका करिए जिदी धमक फिरंगिस्तान तक पहुंचे। उसी जगह थे जिथे साडा काम अधूरा रह गया से। मतलब तोशाखाना? पर जबरे जमरोद के किले वर्गा बुआ उहदा गोली का भी असर नहीं होया उत्थे। जोरे इस बार असला आप ज्यादा लेके जावांगे तो जान ला देंगे। बापू जी बापू जी बापू जी इस तोशाखाना तक पहुंचने का एक होर खुफिया रस्ता जेड़ा कि सिर्फ मैं ही जानता, तो इतने सिर्फ मेरे वर्गा ही शरीर का कमजोर बंदा आ जा सकता। जान तो जोर का कोई मुल नहीं, जे सारे काम जान वाले होने होंगे ना जी तो घोड़ा तो अपने तो कदे भी काठी ना पहन देना। हूँ असं की करिए? तुसी कुछ नहीं करना।
शेरा तेन वेख के मैं सुख का सह आया बाबू जी ना तो मैं तुझे देखते ना मैं सह रहा अब फड़ो पिछा वेख मैनूं पूरा यकीन सी तू जरूर आएगा बापू जी वो तो जाऊँदा रहे पा सुल्तान जी जिहड़ा मैनूं पिंड तक लाया मैं कित्थों आउणा सी नाले तां जी जिन्ना क समान मैं चुक सकिया मैं लै आ बाकी मैं पिंड वाली पुली ते दब आया जी फड़ाई यार बापू जी जबरे बाई ली लिया लै भी जगे ये तेरे लिए ये बिलावल बाई ली आ सुखिया तेरे लिए आ बापू जी मेरे लिए ये नहीं मैं किसी को देनी वीरो मैं ना पिंड वाले सारे लिए कुछ ना कुछ लेके आया सी मैं तेरे लिए भी लिया पर दिता क्यों नहीं बस हौसला ही नहीं पिया भाने तो पलवान सिंह बन गया हुण तो हौसला होना ही चाहिए ते इस बार पूरियां भी नहीं मेरी रानी है नागां दी लाली तेरी गल्लां उते सावन दियां बागां दी लाली तेरे गल्लां उते सावन दियां बागां दी कच्चियां चलियां दे दाने चिट्टे तेरे दंद कुड़े ना होने उड़ीकां मैथों हो जा रजामंद कुड़े जोड़ा किसे फुल दा बन के लगिए किसे टाणी नी अपनी बना के तैनू रखूंगा रानी नी अपनी बना के तैनू भुल गए सब पता ठिकाना नैना दिला के नी फुल्लां तो गिर गए थले पौरे कश खा के नी सुरमई तेरी नजर ने कीती मिठड़ी बेईमानी नी सुल्तानी नी जंगली कई मोर भी बैठे बन के तेरे हानी नी अपनी बना के तैनू रखूंगा रानी नी अपनी बना के तैनू रखूंगा रानी नी अपनी बना के तैनू अपने बना के तेनू
रखूंगा रानी नी चिड़िया किनू पुछ के उड़ाइया ने तू किनू पुछ के फड़िया वो ए मेरा घर बार चलता एक चिड़ी चार आने की विकनी सी मेरी वो एक चज का काम कराया कर आ कड़े कम चम हथ कर लिया चाबी दे बाकी भी खोला ओ फड़ा फड़ा जनाब भलवान सिंह वही बंदा जिहड़ा जबरे हरण दे पिछे पिछे आ गया सी जनाब तुसी फिक्र ना करो मैं अपने सारे मुकबर पूरे इलाके चला दिते ने बहुत जल्द वो बंदा तुहाडे सामने होवेगा सुनिया छी जिड्डा जवान है जिन्हें जेल तोड़ी है हां जेल तोड़नी केड़ा न्याणे दा काम है चौड़ी छाती ते डोलियां च जान चाहीदी है रखना पलवान सिंह यार मेरा बस चले ना मैं पलवान सिंह दे ग्रोह च शामिल हो जावा ओनू किसे ग्रोह दी लोड़ नहीं ओ कल्ला ही सारे काम करदा Wow, I like his mustache. You should have mustache like him. Really? Thank you.
Sir, yes, there he is. How much is the reward? 100 rupees. Make it 500. Right, sir. Sir, the tool he used to bend open the bars is the jack of that same jeep. The number on the jack and that on the missing vehicle are a match. Sir, it's the same man involved in both cases. You bloody Indian! Always forget that despite your designation, where you actually belong, at our feet! Get off my land! Right now! Right now! What are you waiting for? Look, go inside, prepare other paths for me right now. I wish you had taken me more seriously. I confided in you in my last wish as Viceroy of this inglorious country. And the only reason I stayed in this devil land was to create history. But you failed me. This project has been rejected by the crown and made me, the laughing stock of the realm. Don't interrupt. Don't interrupt me when I'm speaking. I told you this project will make you or break you. One more thing. I'm posting you among the most beautiful people in the world, in the most beautiful country on this planet. Somalia. You have 1 week to pack your bags and leave. That's all. Oh, one moment. I have a gift for you. I insist that you open it now. Rutherford, we are rulers. It's high time you actually. Chitya.
कल मैं पिंजरे च कुछ पंछियों नूं आजाद किया। उन्हां दी उडारी वेख के दिल में एक ऐसी खुशी मिली ते एहसास भी होया कि यार इन्हां नूं वी तां कोई उड़ीकदा होवेगा। ये भी जद अपने आलणे च वापस जाणगे तां किन्ने खुश होणगे। यार तेरे घर दे वी तां तैनूं उड़ीकदे होणगे। बाबा जी नगारा बजाओ। Hey, look at that!
रुक जाओ फरंगिया। Really? You're Balwan Singh. Guns down. You're a tiny little man from a tiny little village, which caused me a great big problem. So now, in front of all your tiny little friends, I'm going to have to set an example so no one dares this again. I am going to have to kill you. Wait, sir! This man held me prisoner and tortured me. He deserves to suffer before he dies. Have at it. Bharti! Sir, this man does indeed deserve to die, and the honor should be yours. But it would give me great pleasure if you would kill him with my weapon. As you wish. The shot is mine. You don't have a bulge. ਸ਼ੇਰ ਗਿਣਤੀ 'ਚ ਭਾਵੇਂ ਕਿੰਨੇ ਵੀ ਘੱਟ ਹੋਣ ਪਰ ਕਦੇ ਵੀ ਗਿਦੜਾ ਦਾ ਸ਼ੁਗਲ ਨਹੀਂ ਬਣਦੇ। ਦੁਬਾਰਾ ਇਸ ਪਿੰਡ ਦੀ ਜੂਹ 'ਚ ਪੈੜ ਪਾਉਣ ਤੋਂ ਪਹਿਲਾਂ ਇੱਕ ਵਾਰੀ ਸੋਚ ਲਵੀਂ ਕਿ ਇਸ ਪਿੰਡ ਦਾ ਬੱਚਾ ਬੱਚਾ ਭਲਵਾਨ ਸਿੰਘ ਆ। I know how you think things look, all of you, but I promise you, this is not over. ਭਲਵਾਨ ਸਿਆ ਬੰਦਾ ਇੱਥੋਂ ਹੀ ਨਹੀਂ, ਇੱਥੋਂ ਵੀ ਭਲਵਾਨ ਹੋਣਾ ਚਾਹੀਦਾ। ਭਲਵਾਨ ਸਿਆ, ਤੂੰ ਕਹਿੰਦਾ ਸੀ ਨਾ ਤੇਰੇ ਆਉਣ 'ਤੇ ਪਟਾਕੇ ਪੈਣਗੇ। ਬਸ ਉਸ ਦਿਨ ਤੋਂ ਐਸੇ ਪਟਾਕੇ ਪੈਣੇ ਸ਼ੁਰੂ ਹੋਏ। ਭਲਵਾਨ ਸਿੰਘ ਅੱਜ ਵੀ ਕਿਤੇ ਨਾ ਕਿਤੇ ਗੁਰਿਆਂ ਦੇ ਪਟਾਕੇ ਪਾਉਂਦਾ ਹੀ ਰਹਿੰਦਾ। ਬਈ ਬੜਾ ਕਮਾਲ ਦਾ ਬੰਦਾ ਸੀ ਭਲਵਾਨ ਸਿੰਘ। ਮੈਂ ਵੀ ਚੱਲ ਯਾਰ ਕਹਾਣੀ ਸੁਣਾ ਸੁਣਾ ਕੇ ਨਾ ਮੇਰੀ ਲੱਤ ਸੌਂ ਗਈ, ਤੂੰ ਲੱਤ ਘੁੱਟ। ਬਾਈ ਜੀ ਭਲਵਾਨ ਸਿੰਘ ਨੂੰ ਕਦੋਂ ਮਿਲਾਂਗੇ? ਮਿਲਾ ਦੂੰਗਾ ਛੇਤੀ। ਨਾਜ਼ਰ ਸਿੰਘ, ਜਰਨੈਲ, ਕਿੱਕਰ, ਸਿਕੰਦਰ, ਭੋਲਾ, ਦਿੱਤੂ, ਦਿੱਤੂ ਹੈਂ ਕਿੱਧਰ ਗਿਆ? ਉਹ ਦਿੱਤੂ, ਉਹ ਭੱਜ ਕੇ ਗੇਟ ਬੰਦ ਕਰੋ, ਫੜੋ।
ਤੂੰ ਸੁਗੰਧ ਮੈਂ ਪਾਣੀਏ ਤੂੰ ਰੰਗ ਮੈਂ ਆ ਕੌਣ ਤੂੰ ਸੁਗੰਧ ਮੈਂ ਪਾਣੀਏ ਤੂੰ ਰੰਗ ਮੈਂ ਰੇਸ਼ਮਾਂ ਦੀ